हेलो कनाडा टीवी प्रोग्राम देख रहे आप सब दर्शकों नूं मेजर सिंह नागरा वालों प्यार भरी सत श्री अकाल। आप जी का अज के इस खास एपीसोड दे विच निघा स्वागत करदा है। प्रोग्राम असी खास तौर दे उत्ते तुहाडे नाल एक खास साढ़े मेहमान दे नाल मुलाकात दे नाल शुरू कर रहे हैं। और हैलो कनाडा दे दर्शकों दे लिए असी एक बार फिर तुहानू जिथे निघा निघी जिया नूं आखदे हां उत्थे उम्मीद है कि तुसी इस लॉकडाउन दे समय दे विच अपनी सेहत दा ख्याल रख रहे होंगे, अपने शरीरक सेहत ते मानसिक सेहत दा ख्याल रख रहे होंगे। इस उम्मीद ते आस दे नाल अज दी मुलाकात दे विच मैं हुण तुहाडी मुलाकात जिहड़ी है ओह करवाउण लगा हैलो कैनेडा दे दर्शकां दे रूबरू डॉक्टर कुलदीप कौर जी दा। सो डॉक्टर कुलदीप, तुहाडा हैलो कैनेडा दे अज दे इस एपीसोड दे विच निघा स्वागत जी आयां नूं। थैंक यू सो मच मिशन नागरा जी फॉर वेलकमिंग मी हैलो कैनेडा दे विच टीवी शो च। थैंक यू वेरी मच। और डॉक्टर साहब, आज के दिन मैं पता है कि तुसी बड़े लंबे समय तो जिहड़ा होलिस्टिक हीलिंग दे नाल नाल सूजोक थैरेपी जिहड़ी है उस दी प्रैक्टिस कर रहे हो और एक्यूपंक्चर भी उहदे नाल तुसी मिक्स करके जिहड़ा प्रैक्टिसेस कर रहे हो और लोगों दी जिंदगियां नूं तुसी प्रभावित कर रहे हो, चंगे उन्हां नूं उन्हां दी सेहत नूं चंगी बनाउण दे विच बड़ी मदद कर रहे हो। सो बड़ा जिहड़ा समा चल रहा है जी, इह बड़ा इह कह लो कि महामारी वाला पैंडेमिक है, दुनिया भर दे विच इसका बहुत वड्डा असर है और इस करोना पैंडेमिक दे दौरान सारे ही लोग बहुतात लोग जिहड़े हन जी एसेंशियल वर्कर्स नूं छड्ड के उन्हां नूं अंदर रहना पै रहा है। सो मैं तुहाडे कोल मेरा सब तो पहला जिहड़ा सवाल यह रहूगा कि इस समय दे दौरान अपने आप नूं सब तो पहला तां क्योंकि कूल एंड काम रखना या शांत रखना किन्ना क जरूरी है ते किवें रख्या जावे। जी तुहाडा बहुत ही अच्छा ते ढुकवा सवाल हैगा। अजकल जिहड़ा माहौल चल रहा हैगा सारी ही जिन्हों कहिंदे आ कायनात हिल गई हैगी आ ते पूरे ही जिहड़े दुनिया दे लोग है वह डर गए हैगे। सो सब तो पहले आपां नूं अपने आप नूं इस माहौल विच ढालना ते जिहड़ियां आम जिहड़ियां बहुत खबरां जिहड़ियां सुन सुन के बारी बारी रिपीट होंदियां हैगियां जिदां सवेर तो लैके शाम तक ओही खबरां अड अड चैनल ते अड अड तरीके नाल, सो उस चीज नूं पहली गल अवॉइड जिन्ना कीता जावे ओह सही है। नॉलेज वास्ते ठीक है, आपां नूं थोड़ी जी पता होना चाहिए की हो रहा है दुनिया विच, है ना, ते ओनी एक ठीक हैगी है। लेकिन सारा टाइम जब ओही चीज बारी बारी रिपीट होंदी है, आपां ओही चीज सुनदे हैगे आ, ओही चीज आपां दिमाग च पाने हैगे आ, सो अपने जिहड़े सैल्स हैगे आ बॉडी दे ओह अकॉर्डिंगली न्यूरो सिस्टम जिहड़ा अपना ब्रेन दा हैगा ओह जिद्दां दी इंस्ट्रक्शन देगा अपना पूरा बिहेवियर या जिन्हें अपने पूरे इम्यून सिस्टम एंड सेल्स एंड पूरी होल बॉडी उस नाल अफेक्ट होएगी। सो मेरा कहने का यह मतलब हैगा कि सब तो पहले जिहड़ी आपां थॉट क्रिएट करते हैं या जो आप सुनते हैं वह भी थॉट ही है क्योंकि वह विचार किसी चैनल दे हैगे आ ते आपां अपने कन्नां राही सुनदे हैगे आ, फिर आपां उहनूं किन्ना अबसॉर्ब करदे अबसॉर्ब किन्ना करदे हैगे आ, उस चीज बारे किन्ना सोचदे हैगे आ, जिन्ना नैगेटिव जिहड़े आपां इहनूं एक्चुअली इन्ना नैगेटिव तां नहीं कह सकदे बिकॉज जिहड़ा COVID-19 है इह हैपनिंग हैगा जिहड़ा आपां कदी जिंदगी च सोचिया नहीं सीगा, महामारी हैगी आ, तो वी हैव टू प्रोटेक्ट आवर सैल्वस ते नाले बाकी सारियां नूं वी आपां फैमिली एंड एवरीबडी इन द वर्ल्ड ते आपां कन्वे करना हैगा कि अपने आप नूं तुसीं प्रोटेक्ट करना हैगा। लेकिन जिहड़ी प्रोटेक्शन दी गाइडलाइंस हैगी आ उह तां गवर्नमेंट अपने लैवल ते दे रही है, उह सारियां नूं पता हैगा, हां जी, उस नूं आपां रिपीट करिए उहदा कोई उह नहीं। ते आपां इह है कि जदों इन्ना स्ट्रैसफुल ओवरऑल चल रहा हैगा माहौल उदों अपने आप नूं कितना शांत रखना हैगा, हुण इह कहना बहुत सौखा हैगा जी अपने आप नूं शांत रखो अपने आप नूं खुश रखो अपने आप नूं, है ना, बट क्योंकि स्ट्रैसफुल लाइफ हैगी आ एंड सीगी जिहनूं आपां कह सकदे आ, हुण आपां नूं इहो जिहा टाइम मिलिया हैगा कि हुण असीं घर हैगे हैं। सो करना की हैगा, पहली गल तां सब तो पहली इंपॉर्टेंट चीज हैगी कि ब्रीथ करना है,
ਸਾਹ ਲੈਣਾ ਹੈਗਾ ਹਨਾ। ਇਹ ਜ਼ਿੰਦਗੀ ਦਾ ਸਭ ਤੋਂ ਬੇਸਿਕ ਚੀਜ਼ ਹੈਗੀ ਹੈ। ਜੇ ਆਪਾਂ ਸਾਹ ਲਵਾਂਗੇ ਤਾਂ ਹੀ ਜਾਨ ਹੈ ਤੋ ਜਹਾਨ ਹੈ, ਬਿਲਕੁਲ। ਤੋ ਬਰੀਥ ਕਰਨਾ ਹੈਗਾ। ਹੁਣ ਬਰੀਥ ਹਿਊਮਨਸ ਵੀ ਕਰਦੇ ਆ, ਬਰੀਥ ਐਨੀਮਲਸ ਵੀ, ਬਰਡਸ ਸਾਰੇ ਬਰੀਥ ਕਰਦੇ ਹੈਗੇ। ਲੇਕਿਨ ਬਰੀਥ ਕਰਨ ਦੀ ਟੈਕਨੀਕ ਹੈਗੀ ਆ, ਇੱਕ ਤਾਂ ਆਪਾਂ ਨੋਰਮਲ ਬਰੀਥ ਕਰਦੇ ਹਾਂ, ਜਦ ਆਪਾਂ ਸਾਹ ਲੈਂਦੇ ਹਾਂ ਨਾ, ਆਪਾਂ ਨੋਰਮਲ ਚੱਲ ਰਹੇ ਹਾਂ, ਖਾ ਰਹੇ ਹਾਂ, ਪੀ ਰਹੇ ਹਾਂ, ਤੁਰ ਰਹੇ ਹਾਂ, ਤੇ ਐਵਰੀਬਡੀ ਇਜ਼ ਬਰੀਥਿੰਗ। ਲੇਕਿਨ ਉਹ ਕੌਨਸ਼ੀਅਸ ਬਰੀਥਿੰਗ ਨਹੀਂ ਹੈਗੀ, ਉਹ ਉਦਾਂ ਆਟੋਮੈਟਿਕ ਬਰੀਥਿੰਗ ਹੋ ਰਹੀ ਹੈ, ਕੁਦਰਤੀ ਹੋ ਰਹੀ ਹੈ। ਅਸੀਂ ਉਸ ਚੀਜ਼ ਨੂੰ ਵੈਲਿਊ ਨਹੀਂ ਦਿੰਦੇ, ਉਸ ਚੀਜ਼ ਨੂੰ ਵੈਲਿਊ ਦੇਣੀ ਹੈਗੀ। ਸਾਥ ਚੱਲ ਰਹੇ ਨੇ ਤੇ ਬਸ ਠੀਕ ਹੈ, ਸਾਥ ਚੱਲ ਰਹੇ ਆ, ਅਸੀਂ ਜਿਉਂਦੇ ਆ, ਖਾ ਪੀ ਰਹੇ ਆ ਤੇ ਤੁਰ ਫਿਰ ਰਹੇ ਆ, ਦੇਖ ਰਹੇ ਆ, ਸੋ ਬਿਲਕੁਲ। ਮਤਲਬ ਜਿਹੜਾ ਫੋਕਸ ਹੈ ਉਹ ਆਪਣੀ ਬਰੀਥਿੰਗ ਤੇ ਲੈ ਕੇ ਜਾਣਾ ਹੈਗਾ। ਸੋ ਇਹਦੀ ਅਡਾ ਟੈਕਨੀਕਸ ਹੈਗੀਆਂ ਹੈਗੀਆਂ ਜਿਹਦੇ ਨਾਲ, ਜਿੱਦਾਂ ਪ੍ਰਾਣਿਕ ਬਰੀਥਿੰਗ ਹੈਗੀ ਆ, ਯੋਗਿਕ ਬਰੀਥਿੰਗ ਹੈਗੀ ਆ, ਅਡਾ ਬਰੀਥਿੰਗ ਹੈਗੀ, ਪ੍ਰਾਣਾਯਾਮ ਹੈਗੇ ਆ, ਇਹਦੇ ਡਿਫਰੈਂਟ ਸਟੈਪਸ ਹੈਗੇ ਆ। ਮੈਂ ਐਕਚੁਲੀ ਯੋਗਾ ਟੀਚਰ ਵੀ ਹੈਗੀ ਹਾਂ, ਤੇ ਮੈਂ ਇਸ ਚੀਜ਼ ਨੂੰ ਗਾਈਡ ਕਰਦੀ ਹੁੰਦੀ ਹਾਂ ਆਪਣੇ ਪੇਸ਼ੈਂਟਸ ਨੂੰ ਵੀ, ਤੇ ਅਦਰਵਾਈਜ਼ ਆਪਾਂ ਸਾਰਿਆਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਆ। ਸੋ ਮੇਰਾ ਆ ਵੀ ਹੈਗਾ ਕਿ ਜਿਹੜੀ ਬਰੀਥਿੰਗ ਹੈਗੀ ਆ ਉਹਦੇ ਤੇ ਧਿਆਨ ਦੇਣਾ ਹੈਗਾ, ਥੋੜਾ ਜਿਹਾ ਜਿੱਦਾਂ ਆਪਣਾ ਮਾਈ ਟਾਈਮ ਕੱਢ ਕੇ ਆਪਣਾ ਆਪਾਂ ਕਿੱਦਾਂ ਸਾਹ ਲੈ ਰਹੇ ਹੈਗੇ ਆ, ਸਿੰਪਲ ਸਿੰਪਲ ਜਿਹੀ ਚੀਜ਼ਾਂ, ਤੇ ਇਸ ਤੇ ਫੋਕਸ ਕਰਨਾ ਹੈਗਾ। ਫਿਰ ਇਹਦੀਆਂ ਆਡਰ ਟੈਕਨੀਕ ਹੈ ਉਹ ਆਪਾਂ ਅੱਗੇ ਜਾ ਕੇ ਉਹਦੀ ਵੀ ਗੱਲ ਕਰਾਂਗੇ। ਬਿਲਕੁਲ ਠੀਕ ਹੈ ਡਾਕਟਰ ਸਾਹਿਬ। ਸੋ ਇਹ ਤੇ ਤੁਸੀਂ ਦੱਸ ਦਿੱਤਾ ਕਿ ਇਹ ਬੜਾ ਜ਼ਰੂਰੀ ਹੈ ਕਿ ਸਿਹਤ ਜਿਹੜੀ ਹੈ ਜੀ ਉਸਨੂੰ ਬਰਕਰਾਰ ਰੱਖੋ, ਸਿਹਤ ਨੂੰ ਆਪਣੇ ਨੂੰ, ਕਿਉਂਕਿ ਸਿਹਤ ਜਾਨ ਹੈ ਤਾਂ ਜਹਾਨ ਹੈ। ਔਰ ਸਾਹ ਲੈਣਾ ਬੇਸਿਕ ਜਿੱਥੇ ਜ਼ਰੂਰਤ ਹੈ ਉੱਥੇ। ਤੁਸੀਂ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਜਿਹੜੀ ਇਨਫੋਰਮੇਸ਼ਨ ਹੈ ਨਾ ਜੀ, ਟੂ ਮੱਚ ਆਫ ਇਨਫੋਰਮੇਸ਼ਨ ਜਿਹੜੀ ਹੈ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਔਰ ਹਰ ਇੱਕ ਦੇ ਹੱਥ ਦੇ ਵਿੱਚ ਜਿਹੜਾ ਹੈ ਜੀ ਉਹ ਸਾਰਾ ਵਰਲਡ ਉਹਨਾਂ ਦੇ ਹੱਥ 'ਚ ਹੁੰਦਾ ਹੈ। ਸੋ ਇਹ ਨਹੀਂ ਕਿ ਅਸੀਂ ਉਹਦੀ ਨਿਖੇਧੀ ਕਰ ਰਹੇ ਹਾਂ ਕਿ ਉਹ ਨਹੀਂ ਹੋਣੀ ਚਾਹੀਦੀ, ਇਨਫੋਰਮੇਸ਼ਨ ਪਾਸ ਔਨ ਸ਼ੇਅਰ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਅਕਸਰ ਕਹਿੰਦੇ ਹਾਂ ਕਿ ਸਾਡਾ ਟੀਵੀ ਸ਼ੋ ਪਾਸ ਔਨ ਕਰੋ, ਜਿਹੜੇ ਤੁਹਾਡੇ ਭੈਣ ਭਰਾ ਹੋਰ ਹਨ ਉਹਨਾਂ ਨੂੰ ਵੀ ਇਹ ਭੇਜੋ। ਬਟ ਕਈ ਇਨਫੋਰਮੇਸ਼ਨ ਐਸੀਆਂ ਕਿ ਉਹਦੀ ਅਥੈਂਟਿਸਿਟੀ ਕੀ ਹੈ ਉਹ ਵੀ ਪਤਾ ਹੋਣੀ ਚਾਹੀਦੀ ਹੈ। ਔਰ ਬਾਰ ਬਾਰ ਜਿਹੜੀ ਇੱਕੋ ਚੀਜ਼ ਜੇਕਰ ਸੁਣਦੇ ਹੋ ਤੁਸੀਂ, ਲੈਟਸ ਸੇ ਅੱਜ ਕੱਲ੍ਹ ਕੋਵਿਡ ਦੀ ਗੱਲ ਹੈ ਤੇ ਕੋਵਿਡ ਤੋਂ ਬਾਅਦ ਹੁਣ ਫਾਈਨੈਂਸ਼ੀਅਲ ਰਿਸੈਸ਼ਨ ਦੀਆਂ ਗੱਲਾਂ ਜਾਂ ਸਟ੍ਰੈਸ ਦੀਆਂ ਗੱਲਾਂ ਜਿਹੜੀਆਂ ਜੀ ਉਹਦੇ ਤੇ ਐਕਸਪਰਟੀਜ਼ ਜਿਹੜੀਆਂ ਆ ਰਹੀਆਂ ਨੇ, ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਹੈ, ਜਿਵੇਂ ਆਪਾਂ ਅੱਜ ਕੋਸ਼ਿਸ਼ ਕਰ ਰਹੇ ਹਾਂ ਹੈਲੋ ਕੈਨੇਡਾ ਦੇ ਦਰਸ਼ਕਾਂ ਦੇ ਲਈ ਕਿ ਕੁਛ ਨਾ ਕੁਛ ਚੰਗੀ ਗੱਲ ਜਿਹੜੀ ਹੈ ਜੀ ਉਹ ਦਰਸ਼ਕਾਂ ਤੱਕ ਪਹੁੰਚਾਈ ਜਾਵੇ। ਸੋ ਤੁਸੀਂ ਇਹ ਤੇ ਬੜੀ ਅੱਛੀ ਗੱਲ ਕਹਿ ਦਿੱਤੀ ਹੈ ਕਿ ਸਿਹਤ ਨੂੰ ਆਪਣੀ ਨੂੰ ਬਰਕਰਾਰ ਰੱਖਣ ਦੇ ਲਈ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਸਾਹ ਲਵੋ ਆਰਾਮ ਨਾਲ ਔਰ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਗਾਈਡਲਾਈਨਸ ਦੇ ਤਹਿਤ ਬਚਾਓ। ਗੱਲ ਜਿਹੜੀ ਹੈ ਜੀ ਉਸ ਤੋਂ ਬਾਅਦ ਅੱਗੇ ਮੈਂ ਇਹ ਜਾਣਨਾ ਚਾਹਾਂਗਾ ਡਾਕਟਰ ਸਾਹਿਬ ਤੁਹਾਡੇ ਕੋਲੋਂ ਕਿ ਇਹ ਤੇ ਹੋ ਗਈ ਇੱਕ ਬੇਸਿਕ ਜਿਹੜੀ ਗੱਲ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਨੇ ਜੀ ਉਹਨਾਂ ਦੇ ਕਾਰੋਬਾਰ, ਉਹਨਾਂ ਦੀਆਂ ਨੌਕਰੀਆਂ, ਉਹਨਾਂ ਦੇ ਸਟੱਡੀਜ਼ ਜਾਂ ਉਹਨਾਂ ਦੇ ਪ੍ਰੋਜੈਕਟਸ ਜਾਂ ਪਲਾਨ ਜਿਹੜੇ ਨੇ ਉਹ ਇਸ ਵਕਤ ਰੁਕ ਗਏ ਨੇ ਜਾਂ ਇਹ ਕਹਿ ਲਓ ਕਿ ਪੋਸਟਪੋਨ ਕਰਨੇ ਪੈ ਰਹੇ ਨੇ ਬਿਕੋਜ਼ ਆਫ ਦਿਸ ਜਿਹੜੀ COVID-19 ਦੀ ਪੈਂਡੇਮਿਕ ਦੀ ਲੋਕਡਾਊਨ ਹੈ, ਜਾਂ ਕੈਨੇਡਾ ਚ ਆਪਾਂ ਨੂੰ ਐਮਰਜੈਂਸੀ ਕਹਿ ਦਿੰਦੇ ਹਾਂ, ਬਾਕੀ ਮੁਲਕਾਂ ਚ ਲੋਕਡਾਊਨ ਵੀ ਇਹਨੂੰ ਕਿਹਾ ਜਾਂਦਾ। ਸੋ ਇਹ ਸਟ੍ਰੈਸ ਜਿਹੜਾ ਜੀ ਜਾਂ ਐਂਗਜ਼ਾਇਟੀ ਹੈ ਜਾਂ ਜਿਹੜੇ ਐਸੀਆਂ ਜਿਹੜੀਆਂ ਚੀਜ਼ਾਂ ਨੇ ਐਸੇ ਸਮੇਂ ਦੇ ਵਿੱਚ ਉਹਨਾਂ ਨੂੰ ਕਿਵੇਂ ਉਹਨਾਂ ਤੋਂ ਨਜਿੱਠਿਆ ਜਾਵੇ? ਹਾਂਜੀ, ਅੱਡ ਅੱਡ ਇਨਸਾਨ ਦਾ ਅੱਡ ਅੱਡ ਤਰੀਕੇ ਹੁੰਦੇ ਹੈਗੇ ਆ, ਕਿਹੜੀ ਚੀਜ਼ ਉਹਨੂੰ ਸੈੱਟ ਬੈਠਦੀ ਹੈਗੀ ਆ ਤੇ ਕਿਹੜੀ ਚੀਜ਼ ਨੂੰ ਉਹਨੇ ਫੋਲੋ ਕਰਨਾ ਹੁੰਦਾ। ਆਪਾਂ ਜਿਹੜੀ ਡਿਸਕਸ਼ਨ ਕਰ ਰਹੇ ਹੈਗੇ ਆ ਉਹਦੇ 'ਚ ਆਪਾਂ ਆਮ ਕੀ ਚੀਜ਼ ਫੋਲੋ ਕੀਤੀ ਜਾ ਸਕਦੀ ਹੈ ਜਿਹੜੀ ਤੁਹਾਨੂੰ ਸਹੀ ਲੱਗਦੀ ਹੈਗੀ ਹੈ, ਤੇ ਅਕੋਰਡਿੰਗਲੀ ਤੁਸੀਂ ਫੋਲੋ ਕਰੋ। ਤੇ ਉਹਦੇ 'ਚ ਇਹ ਹੈਗਾ ਕਿ ਪਹਿਲੀ ਗੱਲ ਤਾਂ ਆਪਣੇ ਆਪ ਨੂੰ ਰਿਲੈਕਸ ਕਰਨਾ ਸਿੱਖਣਾ, ਠੀਕ ਹੈ, ਆਪਣੇ ਆਪ ਨੂੰ ਰਿਲੈਕਸ ਕਰਨਾ ਸਿੱਖਣਾ। ਜਿਹੜੀ ਵੀ ਕੋਈ ਗੱਲ ਹੈਗੀ ਆ ਜਿਹਦੇ ਨਾਲ ਸਟ੍ਰੈਸਫੁਲ ਫੀਲ ਹੁੰਦਾ, ਓਕੇ, ਕੋਈ ਟਾਕ ਹੈ, ਕੋਈ ਗੱਲ ਹੈਗੀ ਆ, ਕੋਈ ਨਿਊਜ਼ ਜਿੱਦਾਂ ਆਪਾਂ ਕਿਹਾ ਸੀਗਾ, ਕੋਈ ਵੀ ਏਦਾਂ ਦੀ ਨੈਗੇਟਿਵ ਥੋਟ ਫਰੋਮ ਐਨੀਬਡੀ, ਫਰੋਮ ਐਨੀ ਗਰੁੱਪ ਔਰ ਫਰੋਮ ਜੋ ਵੀ ਹੈਗਾ, ਹਨਾ, ਉਸ ਚੀਜ਼ ਨੂੰ ਅਵੋਇਡ ਕਰਨਾ ਹੈਗਾ। ਅਵੋਇਡ ਕਿੱਦਾਂ ਕਰਨਾ ਹੈ ਵੀ ਇੱਕ ਵਾਰੀ ਤਾਂ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਕਿ ਇੱਥੋਂ ਜੀ ਨੈਗੇਟਿਵ ਵਾਈਬਸ ਆ ਰਹੀਆਂ, ਆਪਾਂ ਜਿੰਨਾ ਬਹੁਤ ਸੁਣਨ ਨੂੰ ਆਉਂਦੀ ਹੈ ਇਹ ਗੱਲ, ਨੈਗੇਟਿਵ ਵਾਈਬਸ, ਉਸ ਚੀਜ਼ ਨੂੰ ਆਪਾਂ ਅਵੋਇਡ ਕਰਨਾ ਹੈਗਾ। ਜਿਹੜਾ ਜਿੱਦਾਂ ਸਟ੍ਰੈਸ ਹੈ ਅਤੇ ਐਂਗਜ਼ਾਇਟੀ ਹੈਗੀ ਆ, ਇਹ ਕਈ ਵਾਰੀ ਆਪਾਂ ਕੁਛ ਐਕਸਪੈਕਟੇਸ਼ਨ ਫਾਈਨੈਂਸ਼ਲੀ ਫੈਮਿਲੀ ਤੋਂ ਜਾਂ ਸੋਸਾਇਟੀ ਤੋਂ ਜਾਂ ਆਪਣੇ ਕਿਸੇ ਤੋਂ ਵੀ ਜਦ ਆਪਾਂ ਐਕਸਪੈਕਟੇਸ਼ਨ ਰੱਖਦੇ ਹਾਂ
ਉਹ ਫਿਰ ਜੋ ਅਸੀਂ ਐਕਸਪੈਕਟ ਕਰਦੇ ਹੈਗੇ ਆ ਉਹ ਜਦ ਸਾਨੂੰ ਨਹੀਂ ਮਿਲਦਾ ਦੈਨ ਐਂਗਜ਼ਾਇਟੀ ਹੁੰਦੀ ਆ, ਐਂਗਰ ਆਉਂਦਾ ਹੈਗਾ, ਲਾਈਕ ਬਿਕੋਜ਼ ਤੁਸੀਂ ਜੋ ਐਕਸਪੈਕਟ ਕੀਤਾ ਉਹ ਤੁਹਾਨੂੰ ਨਹੀਂ ਮਿਲਿਆ, ਹੈ ਨਾ, ਤੇ ਤਾਂ ਕਰਕੇ ਜਿਹੜੀ ਹੈਪੀਨੈਸ ਹੈ ਉਹ ਘੱਟ ਹੋ ਜਾਂਦੀ ਹੈ। ਸੋ ਦੈਟ ਮੀਨਸ ਅਸੀਂ ਡਿਪੈਂਡੈਂਟ ਹੋ ਗਏ ਐਕਸਪੈਕਟੇਸ਼ਨ ਤੇ। ਸੋ ਸਭ ਤੋਂ ਪਹਿਲੀ ਗੱਲ ਹੈਗੀ ਆ ਐਕਸਪੈਕਟੇਸ਼ਨ ਨਹੀਂ ਰੱਖਣੀ, ਦੂਸਰਾ ਥਰਡ ਪਾਰਟੀ ਦੇ ਉੱਤੇ ਅਸੀਂ ਡਿਪੈਂਡੈਂਟ ਹੋ ਗਏ ਕਿਸੇ ਤੇ, ਕਿਸੇ ਹੋਰ ਦੇ ਉੱਤੇ, ਕਿਉਂਕਿ ਇਹ ਚੀਜ਼ ਸਟ੍ਰੈਸ ਲੈ ਕੇ ਆਉਂਦੀ ਹੈਗੀ ਆ। ਸਟ੍ਰੈਸ ਵਰਕ ਦਾ ਵੀ ਹੈਗਾ, ਜਿਦਾਂ ਹੁਣ ਕੰਮ ਖਤਮ ਮਤਲਬ ਘੱਟ ਹੋ ਗਿਆ ਉਹਦਾ ਵੀ ਸਟ੍ਰੈਸ ਹੋਣਾ ਹੈਗਾ, ਹੈ ਨਾ, ਤੇ ਬਾਕੀ ਵੀ ਚੀਜ਼ਾਂ ਹੈਗੀਆਂ। ਤੋ ਇਹਨਾਂ ਨੂੰ ਆਪਾਂ ਸੋਲਵ ਕਿੱਦਾਂ ਕਰਨਾ ਹੈਗਾ, ਪਹਿਲੀ ਮੈਂ ਗੱਲ ਦੱਸੀ ਵੀ ਰਿਲੈਕਸ ਕਰਨ ਦੀ ਕੋਸ਼ਿਸ਼ ਕਰਨੀ ਆ, ਜਿੱਥੇ ਕਿਤੇ ਨੈਗੇਟਿਵ ਵਾਈਬਸ, ਨੈਗੇਟਿਵ ਥੋਟਸ, ਜਾਂ ਰਿਸ਼ਤੇਦਾਰ ਵੀ ਕਈ ਵਾਰੀ ਨੈਗੇਟਿਵ ਕੋਈ ਗੱਲ, ਉਸ ਚੀਜ਼ ਨੂੰ ਆਪਾਂ ਅਵੋਇਡ ਕਰਨਾ। ਅਵੋਇਡ ਕਿੱਦਾਂ ਕਰਨਾ ਹੈ ਕਿ ਇੰਟਰੈਕਸ਼ਨ ਘੱਟ ਕਰਨੀ ਹੈਗੀ, ਸੋ ਓਬਵੀਅਸਲੀ ਅਵੋਇਡ ਹੋ ਜਾਏਗਾ। ਜਿੱਥੇ ਮਜਬੂਰੀ ਹੈ ਉੱਥੇ ਤਾਂ ਤੁਸੀਂ ਗੱਲਬਾਤ ਕਰਨੀ ਹੀ ਹੈ, ਇੱਕ ਇਹ ਚੀਜ਼ ਹਾਂ। ਤੇ ਦੂਸਰਾ ਆਪਣੇ ਆਪ ਨੂੰ ਇੱਕ ਜਿੱਦਾਂ ਰੂਟੀਨ ਬਣਾਉਣਾ ਹੈਗਾ, ਰੂਟੀਨ ਹੋਵੇ ਨਾ, ਤੇ ਜਿੱਦਾਂ ਸਵੇਰੇ ਛੇਤੀ ਉੱਠਣਾ, ਪ੍ਰੇਅਰ ਕਰਨਾ, ਇੱਕ ਪ੍ਰੇਅਰ ਹੈ ਨਾ ਜਿਹੜੀ ਉਹ ਵੀ ਬਹੁਤ ਹੀ ਕਾਮਨੈਸ ਦਿੰਦੀ ਹੈਗੀ ਆ, ਇਟ ਇੰਪਰੂਵਸ ਅ ਪਰਸਨ। ਮੈਡੀਟੇਸ਼ਨ ਔਰ ਪ੍ਰੇਅਰ, ਹਾਂ ਹਾਂ, ਪ੍ਰੇਅਰ ਪ੍ਰੇਅਰ ਹੈ ਪਰਮਾਤਮਾ ਜਿਹਨੂੰ ਆਪਾਂ ਮੰਨਦੇ ਹੈਗੇ ਆ, ਕੋਈ ਵੀ ਪਰਮਾਤਮਾ, ਅੱਲਾ, ਵਾਹਿਗੁਰੂ, ਆਪਣਾ ਜੋ ਵੀ ਜਿੱਦਾਂ ਕ੍ਰਿਸ਼ਨ ਹੈਗੇ ਆ, ਜੀਸਸ, ਜਿਹਨੂੰ ਵੀ ਮੰਨਦੇ ਹੈਗੇ ਆ, ਤੇ ਉਹ ਇੱਕ ਰੱਬ ਜਿਹਨੂੰ ਆਪਾਂ ਕਹਿੰਦੇ, ਜਿਹਨੂੰ ਆਪਾਂ ਦੇਖਿਆ ਨਹੀਂ ਹੈਗਾ, ਲੇਕਿਨ ਆਪਾਂ ਪ੍ਰੇਅਰ ਕਰਦੇ ਹੈਗੇ ਆ, ਆਪਾਂ ਉੱਥੇ ਫੇਥ ਕਰਦੇ ਹਾਂ, ਬਿਲੀਵ ਕਰਦੇ ਹਾਂ, ਤੇ ਉਹ ਉਹਦੇ ਨਾਲ ਕੀ ਹੁੰਦਾ, ਜਿਹੜੀ ਫੀਅਰ ਹੈ ਨਾ, ਫੀਅਰ ਜਿਹੜੀ ਲੋਕਾਂ ਦੇ ਰਾਹੀਂ ਜਾਂ ਐਕਸਪੈਕਟੇਸ਼ਨ ਦੇ ਰਾਹੀਂ ਜਾਂ ਜੋ ਵੀ ਆਪਾਂ ਕੰਮਾਂ ਕਾਰਾਂ ਦੇ ਸਟ੍ਰੈਸ ਦੇ ਰਾਹੀਂ ਜੋ ਆਪਾਂ ਸੋਲਵ ਨਹੀਂ ਕਰ ਪਾਏ, ਤੇ ਸਟ੍ਰੈਸ ਹੋ ਗਿਆ, ਸਟ੍ਰੈਸ ਕਰਕੇ ਫੀਅਰ ਹੋ ਗਿਆ, ਤੇ ਫੀਅਰ ਕਰਕੇ ਫਿਰ ਅੱਗੇ ਹੈਲਥ ਵੀ ਖਰਾਬ ਹੁੰਦੀ ਆ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਉਹ ਠੀਕ ਕਰਦਾ ਹੈਗਾ, ਆਪਣੇ ਆਪ ਨੂੰ ਰਿਲੈਕਸ ਕਰਨਾ ਹੈਗਾ। ਮੈਡੀਟੇਸ਼ਨ ਇਹਦੇ ਨਾਲ ਆ ਜਾਂਦੀ ਆ, ਲਾਈਕ ਪ੍ਰੇਅਰ, ਆਪਾਂ ਰੱਬ ਨੂੰ ਜਿੱਦਾਂ ਪ੍ਰੇਅਰ ਕਰਦੇ ਹੈਗੇ ਆ, ਤੇ ਜਿਹੜੀ ਮੈਡੀਟੇਸ਼ਨ ਹੈ ਉਹ ਆਪਾਂ ਆਪਣੇ ਆਪ ਨੂੰ ਇੰਪਰੂਵ ਕਰਦੇ ਹੈਗੇ ਆ। ਵੀ ਗੋ ਇਨਸਾਈਡ ਆਵਰ ਸੈਲਫਸ, ਲਾਈਕ ਅਸੀਂ ਕਹਿ ਸਕਦੇ ਹਾਂ ਕਿ ਉਹਨੂੰ ਇੱਕ ਮਾਈ ਟਾਈਮ ਵੀ ਆਪਾਂ ਕਹਿ ਸਕਦੇ ਹਾਂ ਕਿ ਘੰਟਾ ਅਸੀਂ ਆਪਣੇ ਆਪ ਨੂੰ ਦਿੱਤਾ। ਉਹ ਮੈਡੀਟੇਸ਼ਨ ਕਿੱਦਾਂ ਕਰਨੀ ਹੈਗੀ ਆ, ਉਹਦੇ ਸਾਰਿਆਂ ਦੇ ਅਲੱਗ ਅਲੱਗ ਤਰੀਕੇ ਹੈਗੇ ਆ। ਕੋਈ ਹਾਂ, ਕੋਈ ਬੈਠ ਕੇ, ਕੋਈ ਲੇਟ ਕੇ, ਵਟ ਐਵਰ, ਲਾਈਕ ਹੈ ਨਾ, ਹਰੇਕ ਦੀ ਆਪਣੀ ਚੋਇਸ ਹੁੰਦੀ ਹੈਗੀ ਆ। ਤੁਸੀਂ ਥੱਲੇ ਚੌਕੜੀ ਕਰਕੇ ਬੈਠ ਸਕਦੇ ਹੋ, ਚੇਅਰ ਕਰਕੇ, ਲਾਈਕ ਸੀਨੀਅਰ ਪੀਪਲ ਦੇ ਕੈਨ ਨਾਟ ਸਿਟ ਥੱਲੇ, ਤੇ ਉਹ ਚੇਅਰ ਤੇ ਬੈਠਾ ਨਾ, ਆਪਣਾ ਆਈਸ ਕਲੋਜ, ਗਿਆਨ ਮੁਦਰਾ, ਲਾਈਕ ਯੂ ਨੋ, ਫਸਟ ਫਿੰਗਰ ਐਂਡ ਥੰਬ, ਏਦਾਂ ਕਾਮਨੈਸ, ਕੁਆਇਟ ਪਲੇਸ ਚ ਬੈਠ ਕੇ, ਐਨਚੈਂਟ ਕੋਈ ਮੰਤਰ ਕਰ ਸਕਦੇ ਹੈ, ਓਮ ਮੰਤਰਾ, ਇੱਕ ਓਮਕਾਰ, ਇੱਕ ਓਮਕਾਰ ਜਦ ਆਪਾਂ ਬੋਲਦੇ ਹਾਂ ਉਹਦੇ ਚ ਵੀ ਓਮ ਸੈਂਟਰ ਜਾਂਦਾ, ਇੱਕ ਓਮਕਾਰ। ਸੋ ਜਾਂ ਵਾਹਿਗੁਰੂ ਜਿੱਦਾਂ, ਤੇ ਉਹ ਮੈਡੀਟੇਸ਼ਨ ਦਾ ਹੀ ਰੂਪ ਹੈਗਾ। ਆਪਾਂ ਨੂੰ ਕਿਹੜਾ ਮੰਤਰ ਅੱਛਾ ਲੱਗਦਾ ਹੈ, ਆਪਾਂ ਨੂੰ ਕੁਆਇਟ ਫੀਲ ਕਰਕੇ ਫਿਰ ਆਪਾਂ ਮੈਡੀਟੇਸ਼ਨ ਕਰਨੀ ਆ, ਉਹ ਆਪਣੀ ਚੋਇਸ ਹੁੰਦੀ ਹੈਗੀ ਆ। ਦੈਨ ਜ਼ਰੂਰੀ ਨਹੀਂ ਹੈਗਾ ਕਿ ਮੈਡੀਟੇਸ਼ਨ ਵਿੱਚ ਜਿਹੜਾ ਮੰਤਰ ਬੋਲਿਆ ਜਾ ਰਿਹਾ ਹੈਗਾ, ਜਿੱਦਾਂ ਓਮ ਜਾਂ ਇੱਕ ਓਮਕਾਰ, ਹਾਂ, ਤੇ ਜ਼ਰੂਰੀ ਨਹੀਂ ਹੈਗਾ ਕਿ ਉਹ ਲਾਊਡ ਹੋਵੇ। ਓਕੇ, ਮੈਂ ਜਿਹੜੀ ਸੁਜ਼ੂਕ ਥੈਰੇਪੀ ਪ੍ਰੈਕਟਿਸ ਕਰਦੀ ਹਾਂ ਉਹਦੇ ਵਿੱਚ ਸਾਨੂੰ ਪ੍ਰੋਫੈਸਰ ਪਾਰਕ ਜੀ ਨੇ ਬਹੁਤ ਸਾਲ ਪਹਿਲੇ ਇਹ ਚੀਜ਼ ਸਿਖਾ ਦਿੱਤੀ ਸੀਗੀ ਕਿ ਜਿਹੜਾ ਮੰਤਰਾ ਹੈਗਾ ਉਹ ਅੰਦਰੋਂ ਹਾਰਟ ਚੱਕਰਾ ਤੋਂ ਤੇ ਪੂਰੇ ਅੰਦਰ ਆਪਣੇ ਚੱਕਰਾਸ ਹੁੰਦੇ ਹੈਗੇ, ਵੀ ਹੈਵ 7 ਚੱਕਰਾਸ, ਵੀ ਹੈਵ ਬਹੁਤ ਚੱਕਰਾਸ ਹੈਗਾ, ਪਰ ਬੇਸਿਕ ਨੌਲੇਜ ਆਪਣੀ ਇੰਨੀ ਹੈਗੀ ਆ, ਮਤਲਬ ਬੇਸਿਕ ਜਿਹੜੇ ਲੋਕਾਂ ਨੂੰ ਇੰਨਾ ਪਤਾ ਹੈਗਾ, ਬਾਕੀ ਬਹੁਤ ਐਡਵਾਂਸ ਹੈਗੀ ਇਹ ਚੀਜ਼। ਸੋ ਜਿਹੜਾ ਮੰਤਰਾ ਹੈਗਾ ਉਹ ਅੰਦਰੋਂ ਬਾਹਰ ਨੂੰ, ਓਕੇ, ਸੋ ਇਟਸ ਫਰੋਮ ਇਨਸਾਈਡ ਤੇ ਆਊਟਸਾਈਡ, ਸੋ ਇਟਸ ਲਾਈਕ ਬਰੀਦਿੰਗ ਦੇ ਨਾਲ ਹੈਗਾ, ਇਨਹੇਲੇਸ਼ਨ ਐਕਸਹੇਲੇਸ਼ਨ। ਸੋ ਇਨਹੇਲ and then exhale, when you're exhaling then you're performing the mantra, om mantra ek om kar, so om, so it's a breathing out, om, so it loud ho gaya, lekin isi cheez nu kyunki meditation de vich hai ga, yoga de vich hai ga, bahut cheezan hundiyan,
ਸੋ ਇਹਨੂੰ ਸਾਇਲੈਂਟ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ 6 ਵਜੇ ਮੈਡੀਟੇਸ਼ਨ ਪਰਫੋਰਮ ਕਰਨਾ ਚਾਹੁੰਦੇ ਹਾਂ, ਸਪੋਜ਼ ਸਮਬਡੀ, ਇਟ ਕੈਨ ਬੀ ਪਰਫੋਰਮ ਕਿਸੇ ਵੀ ਟਾਈਮ ਤੇ. ਇਹ ਬੇਸਿਕਲੀ ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਐਂਗਜ਼ਾਇਟੀ ਤੇ ਸਟ੍ਰੈਸ ਨੂੰ ਇਸ ਟਾਈਮ 'ਚ ਕਿੱਦਾਂ ਬੈਲੈਂਸ ਰੱਖਣਾ ਹੈਗਾ. ਅਦਰਵਾਈਜ਼ ਵੀ ਇਹ ਚੀਜ਼ਾਂ ਆਪਣੀ ਜ਼ਿੰਦਗੀ 'ਚ ਬਹੁਤ ਇੰਪੋਰਟੈਂਟ ਹੁੰਦੀਆਂ ਹੈਗੀਆਂ. ਸੋ 1 hour ਜੇ ਆਪਣੇ ਆਪ ਨੂੰ ਦਿੱਤਾ ਜਾਵੇ ਪੂਰੇ 24 ਘੰਟਿਆਂ 'ਚ, ਤਾਂ ਬਹੁਤ ਅੱਛੀ ਇੰਪਰੂਵਮੈਂਟ, ਸੈਲਫ ਇੰਪਰੂਵਮੈਂਟ ਹੋ ਸਕਦੀ ਹੈ. ਸੋ ਮੰਤਰਾਂ ਦੀ ਮੈਂ ਗੱਲ ਕਰ ਰਹੀ ਸੀਗੀ, ਕੋਈ ਸਪੈਸੀਫਿਕ ਆਪਾਂ ਨਹੀਂ ਕਹਾਂਗੇ ਕਿ ਆਹ ਮੰਤਰਾਂ ਕੋਈ ਫੋਲੋ ਕਰੇ ਜਾਂ ਨਹੀਂ ਫੋਲੋ ਕਰੇ, ਆਪਣੀ ਚੋਇਸ ਹੈ. ਲੇਕਿਨ ਜਿੱਦਾਂ ਮੈਂ ਐਗਜ਼ਾਮਪਲ ਦੇ ਰਹੀ ਸੀ, ਤੇ ਜਿਹੜਾ ਓਮ ਮੰਤਰ ਹੈਗਾ ਉਹਨੂੰ ਸਾਇਲੈਂਟ ਮੰਤਰ, ਔਰ ਕਿਸੇ ਵੀ ਆਪਣੇ ਆਪਣਾ ਜਿਹੜਾ ਜੋ ਸ਼ਬਦ ਜਿਹੜਾ ਹੈ ਉਹ ਉਸਦੀ ਉਚਾਰਨ ਕਰ ਸਕਦੇ ਹਾਂ. ਸੋ ਉਚਾਰਨ ਸਲੋ ਵੋਲਿਊਮ, ਮਤਲਬ ਜਿਹੜਾ ਵੋਲਿਊਮ ਹੈ ਉਹ ਸਲੋ ਕਰਕੇ, ਜਿੱਦਾਂ ਮੈਂ ਕਹਿ ਰਹੀ ਸੀ ਕਿ ਸਵੇਰੇ ਜਿੱਦਾਂ ਕਿਸੇ ਨੇ, ਤੇ ਜ਼ਰੂਰੀ ਨਹੀਂ ਹੈ ਕਿ ਉੱਚੀ ਤੁਸੀਂ ਪਰਫਾਰਮ ਕਰਨਾ ਹੈ. ਜੀ ਜੀ, ਸੋ ਜੀ ਬਹੁਤ ਅੱਛੇ, ਬਹੁਤ ਅੱਛੇ. ਸੋ ਮੈਂ ਆਪਣੇ ਦਰਸ਼ਕਾਂ ਨਾਲ ਇੱਕ ਗੱਲ ਇਹ ਵੀ ਕਰਨੀ ਚਾਹਾਂਗਾ ਕਿ ਜਿਵੇਂ ਵਰਕਿੰਗ, ਲਿਵਿੰਗ ਅਤੇ ਜਿਹੜੀ ਵੈਲਬੀਇੰਗ ਹੈ, ਇਹਦੇ 'ਚ ਇੱਕ ਬੈਲੈਂਸ ਜਿਹੜਾ ਬਣਾ ਕੇ ਰੱਖਣ ਦੀ ਬਹੁਤ ਲੋੜ ਹੈ. ਸੋ ਇਹ ਬੈਲੈਂਸ ਜਿਹੜਾ ਤੁਹਾਡੀ ਵੈਲਨੈਸ ਨੂੰ ਮੇਰੇ ਖਿਆਲ 'ਚ ਪ੍ਰਗਟਾਉਂਦਾ. ਸੋ ਮੈਂ ਆਪਣੇ ਦਰਸ਼ਕਾਂ ਦੇ ਲਈ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗਾ ਕਿ ਇਹ ਜਿਹੜਾ ਬੈਲੈਂਸ ਹੈ ਡਾਕਟਰ ਸਾਹਿਬ, ਇਹ ਕਿਵੇਂ ਇਸ ਨੂੰ ਬਰਕਰਾਰ ਰੱਖਿਆ ਜਾ ਸਕਦਾ, ਤੇ ਕਿਹੜੀਆਂ ਐਸੀਆਂ ਬੈਸਟ ਪ੍ਰੈਕਟਿਸਿਸ ਨੇ ਜਿਹੜੀਆਂ ਤੁਸੀਂ ਸਾਡੇ ਦਰਸ਼ਕਾਂ ਨੂੰ ਨਾਲ ਸਾਂਝੀਆਂ ਕਰਨੀਆਂ ਚਾਹੋਗੇ? ਵੈਸੇ ਤੁਸੀਂ ਕਾਫੀ ਇੱਕ ਇੱਕ ਕਰਕੇ ਦੱਸਦੀਆਂ ਮੈਡੀਟੇਸ਼ਨ ਵਗੈਰਾ, ਪਰ ਔਨ ਟੋਪ ਆਫ ਦੈਟ ਫੂਡ ਵੀ ਹੈ, ਸਾਰਾ ਕੁਛ ਆ ਜਾਂਦਾ ਹੈ. ਇਹ ਕਿਹੜੀਆਂ ਬੈਸਟ ਪ੍ਰੈਕਟਿਸਿਸ ਤੁਸੀਂ ਕਰਨੀਆਂ ਦੱਸਣੀਆਂ ਚਾਹੋਗੇ? ਓਕੇ, ਇੱਕ ਤਾਂ ਮੈਂ ਆਮ ਕਹਿਣਾ ਚਾਹੂੰਗੀ ਕਿ ਆਪਾਂ ਜਿੱਦਾਂ ਨਾ ਹਰ ਇੱਕ ਚੀਜ਼ ਬਹੁਤ ਜਲਦੀ ਵੀ ਮੈਂ ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਹੈ ਨਾ, ਲਾਈਕ 10-20 ਚੀਜ਼ਾਂ ਇਕੱਠੀਆਂ ਵੀ ਮੈਂ ਇੱਕ ਦਿਨ 'ਚ ਅਕੰਪਲਿਸ਼ ਕਰ ਲਵਾਂ, ਬਹੁਤ ਕੁਛ, ਬਹੁਤ, ਹੈ ਨਾ, ਸੋ ਦੈਟ ਆਈ ਐਮ ਵੈਰੀ ਸਕਸੈਸਫੁਲ, ਹੈ ਨਾ. ਉਸ ਚੀਜ਼ ਨੂੰ ਸਲੋ ਡਾਊਨ ਕਰਨਾ ਬਹੁਤ ਜ਼ਰੂਰੀ ਹੈ. ਓਕੇ, ਤਾਂ ਉਹ ਚੀਜ਼ ਜਿਹੜੀ ਹੈਲਪ ਹੁੰਦੀ ਹੈ ਉਹ ਮੈਡੀਟੇਸ਼ਨ ਰਾਹੀਂ ਬਹੁਤ ਹੈਲਪ ਹੁੰਦੀ ਹੈ. ਸੈਕਿੰਡ, ਜਿੱਦਾਂ ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਬਰੀਥ ਕਰਨਾ, ਅਤੇ ਬਰੀਥ ਹਰ ਅੱਧੇ ਘੰਟੇ ਬਾਅਦ ਰੁਕ ਕੇ ਆਪਣੇ ਆਪ ਨੂੰ ਦੇਖੋ ਕਿ ਮੈਂ ਬਰੀਥ ਕਿਸ ਤਰੀਕੇ ਨਾਲ ਕਰ ਰਿਹਾ, ਚੈੱਕ ਯੋਰ ਬਰੀਥਿੰਗ. ਓਕੇ, ਫਿਰ ਸਮਾਈਲ ਕਰਨਾ, ਜ਼ਿੰਦਗੀ 'ਚ ਮੁਸਕਰਾਉਣਾ ਸਭ ਚੀਜ਼ਾਂ ਨੂੰ ਜਿੱਤ ਸਕਦਾ, ਅਤੇ ਮੁਸਕਰਾਉਣਾ ਆਉਣਾ ਬਹੁਤ ਜ਼ਰੂਰੀ ਹੈਗਾ. ਮੈਂ ਇਹ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਅੱਜ ਸ਼ਾਇਦ ਪਹਿਲੇ ਸਮਾਈਲ ਥੈਰੇਪੀ ਵੀ ਗਿਣੀ ਜਾਂਦੀ ਹੈ ਕਿਤੇ ਨਾ ਕਿਤੇ. ਹਾਂਜੀ ਹਾਂਜੀ, ਮੈਂ ਅੱਜ ਤੋਂ 20 ਸਾਲ ਪਹਿਲੇ ਸਮਾਈਲ ਮੈਡੀਟੇਸ਼ਨ ਦੇ ਸੈਮੀਨਾਰਸ ਔਨ ਵੈਰੀ ਹਾਈ ਲੈਵਲ ਇੰਟਰਨੈਸ਼ਨਲ ਅਟੈਂਡ ਵੀ ਕੀਤੇ, ਅਤੇ ਉਸ ਤੋਂ ਬਾਅਦ ਮੈਂ ਅਕੋਰਡਿੰਗਲੀ ਆਪਣੀ ਥੈਰੇਪੀ 'ਚ ਇਹ ਚੀਜ਼ ਨੂੰ ਫੋਲੋ ਕੀਤਾ ਹੈਗਾ, ਅਤੇ ਗਾਈਡ ਬਹੁਤ ਕੀਤਾ ਹੈਗਾ. ਕਈ ਵਾਰੀ ਫ੍ਰੀ ਆਫ ਕੋਸਟ ਦੱਸਦੀ ਹਾਂ ਕਿਉਂਕਿ ਮੈਨੂੰ ਲਾਲਚ ਨਹੀਂ ਹੈਗਾ ਪੈਸੇ ਦਾ, ਮੈਨੂੰ ਇਹ ਹੈਗਾ ਕਿ ਆਪਾਂ ਕਿੰਨਾ ਚੰਗਾ ਕਿਸੇ ਵਾਸਤੇ ਕਰ ਸਕਦੇ ਹਾਂ. ਉਹ ਜਿਹੜੀਆਂ ਬਲੈਸਿੰਗਸ ਮਿਲਦੀਆਂ ਨਾ, ਉਹਦੀ ਕੋਈ ਕੀਮਤ ਨਹੀਂ ਹੁੰਦੀ, ਉਹ ਪੈਸੇ ਤੋਂ ਬਹੁਤ ਜ਼ਿਆਦਾ ਮਿਲਦੀਆਂ ਹੈਗੀਆਂ. ਪੈਸਾ ਤਾਂ ਮੁੱਕ ਜਾਂਦਾ ਹੈਗਾ, ਜਿਹੜੀਆਂ ਬਲੈਸਿੰਗਸ ਹੈ ਉਹ ਆਪਣੀ ਜ਼ਿੰਦਗੀ 'ਚ ਸਾਰੀ ਉਮਰ ਰਹਿੰਦੀਆਂ ਹੈਗੀਆਂ. ਸੋ ਮੇਰਾ ਕਹਿਣ ਦਾ ਇਹ ਮਤਲਬ ਸੀਗਾ ਕਿ ਸਮਾਈਲ ਕਰਦੇ ਨਾ, ਸਮਾਈਲ ਇੱਕ ਤਾਂ ਆਪਾਂ ਸਿੰਪਲ ਸਮਾਈਲ ਜਿਹੜੇ ਆਪਾਂ ਆਮ ਆਪਾਂ ਕੋਈ ਲੋਗੋ ਦੇਖਦੇ ਹਾਂ ਜਾਂ ਕੁਛ, ਹੈ ਨਾ, ਕਿ ਸਮਾਈਲ ਕਰੋ ਜੀ, ਤੋ ਲਿਪਸ ਦੀ ਸਮਾਈਲ, ਇੰਨੀ ਸਮਾਈਲ ਆਪਾਂ ਸਮਝਦੇ ਹੈਗੇ ਕਿ ਆਪਣੇ ਟੀਥ ਨਹੀਂ ਦਿਖਣੇ ਚਾਹੀਦੇ, ਤੇ ਪੂਰੇ ਲਿਪਸ ਏਦਾਂ ਜਾਣ. ਹੁਣ ਕਈ ਤੁਸੀਂ ਦੇਖਿਆ ਹੋਣਾ, ਕਈਆਂ ਦੇ ਫੇਸ ਏਦਾਂ ਦੇ ਹੁੰਦੇ ਆ ਕਿ ਉਹ ਸਮਾਈਲ ਕਰ ਹੀ ਨਹੀਂ ਪਾਉਂਦੇ, ਫਿਰ ਉਹਨਾਂ ਨੂੰ ਸਿਖਾਇਆ ਜਾਂਦਾ ਸਮਾਈਲ. ਸੋ ਇਟਸ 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 ਵੈਰੀ ਫਨੀ ਟੈਕਨੀਕ, ਲੇਕਿਨ ਜੇ ਉਹ ਪ੍ਰੈਕਟਿਸ ਕੀਤੀ ਜਾਵੇ ਸ਼ੀਸ਼ੇ ਦੇ ਅੱਗੇ ਖੜੇ ਹੋ ਕੇ, ਕਿਉਂਕਿ ਸੈਲਫ ਨੂੰ ਇੰਪਰੂਵ ਕਰਨ ਵਾਸਤੇ ਤਾਂ ਫਿਰ ਸ਼ੀਸ਼ਾ ਵੀ ਦੇਖਣਾ ਕਈ ਵਾਰੀ ਬਹੁਤ ਜ਼ਰੂਰੀ ਹੁੰਦਾ. ਸੋ ਫਿੰਗਰਸ, ਮਤਲਬ ਮੈਂ ਤੁਹਾਨੂੰ ਟੈਕਨੀਕ ਦੱਸ ਰਹੀ ਹਾਂ, ਜਿਹੜੇ ਆਪਣੇ ਵਿਊਅਰਸ ਹੈ ਕਈਆਂ ਨੂੰ ਪਤਾ ਹੋਏਗਾ, ਲੇਕਿਨ ਹੋ ਸਕਦਾ ਬਹੁਤ ਹੈ ਜਿਹਨਾਂ ਨੂੰ ਨਹੀਂ ਪਤਾ, ਜਿਹਨਾਂ ਦਾ ਸਮਾਈਲ ਕਿ ਨਹੀਂ ਆਉਂਦੀ ਜੀ, ਦੁਨੀਆਂ 'ਚ ਇੰਨੇ ਸਟ੍ਰੈਸ ਹੈਗੇ ਆ ਜਾਂ ਜੀ ਘਰ 'ਚ ਇੰਨੇ ਸਟ੍ਰੈਸ ਹੈ, ਸੋ ਹਾਊ ਡੂ ਵੀ ਦਿਸ ਦੈਟ. ਸੋ ਉਸ ਚੀਜ਼ ਨੂੰ ਇੰਪਰੂਵ ਕਰਨ ਵਾਸਤੇ ਤੁਸੀਂ ਜਿੱਦਾਂ ਇੱਦਾਂ ਕਰਕੇ ਅਤੇ ਇੱਦਾਂ. ਓਕੇ, ਸੋ ਇੱਥੇ ਫਿੰਗਰਸ ਦੋਨੋਂ ਲਿਪਸ ਦੇ ਜਿਸ ਇੱਥੇ ਫਿੰਗਰਸ ਰੱਖ ਕੇ ਅਤੇ ਇੱਦਾਂ ਕਰਨਾ ਹੈਗਾ. ਸੋ ਯੂਅਰ ਫੇਸ ਆਫਟਰ ਫਿਊ ਡੇਜ਼ ਇੰਪਰੂਵ ਹੋਣਾ ਸ਼ੁਰੂ ਹੋ ਜਾਏਗਾ, ਤੇ ਜਿਹੜੇ ਲਿਪਸ ਹੈ ਉਹ ਸਮਾਈਲਿੰਗ ਲਿਪਸ ਬਣ ਜਾਣਗੇ. ਸੋ ਉਹਦੇ ਨਾਲ ਕੀ ਹੋਏਗਾ, ਫੇਸ ਹੈ ਜਿਹੜਾ ਉਹ ਸਮਾਈਲਿੰਗ ਫੇਸ ਬਣ ਜਾਏਗਾ. ਤੁਸੀਂ ਕਈਆਂ ਨੂੰ ਦੇਖਿਆ ਹੋਣਾ ਕਿ ਉਹ ਦੇਖਦੇ ਸਾਰ ਹੀ ਦੇ ਸੋ ਮਚ ਆਫ ਪੋਜ਼ਿਟਿਵ ਐਨਰਜੀ, ਦੇ ਸਮਾਈਲਿੰਗ ਇੰਨੀ ਹੈਗਾ ਕਿ ਉਹ ਮਤਲਬ ਸਟ੍ਰੈਸ ਨਹੀਂ ਹੈ ਜਾਂ ਕੁਛ ਨਹੀਂ, ਪਰ ਉਹ ਉਸ ਚੀਜ਼ ਨੂੰ ਬੈਲੈਂਸ ਕਰਨਾ ਸਿੱਖ ਜਾਂਦੇ ਹੈਗੇ ਆ. ਸੋ ਫੇਸ ਸਮਾਈਲਿੰਗ ਹੈ, ਤੇ ਮੈਂ ਹੁਣ ਸਿਰਫ ਤੁਹਾਨੂੰ ਲਿਪਸ ਸਮਾਈਲਿੰਗ, ਮਾਊਥ ਸਮਾਈਲਿੰਗ, ਸੋ ਏਦਾਂ ਹੀ ਆਈਸ ਸਮਾਈਲਿੰਗ ਹੈਗੀ ਹੈ, ਜਿੱਦਾਂ ਤੁਸੀਂ ਕੋਈ ਵੀ ਲੋਗੋ ਵਗੈਰਾ
देखते हो आईज की जी फॉर्मेशन है वो इदा बनी होंगी है। सो अपनी जिदा आप लिप्स ऐदा करके स्माइलिंग है उस तरीके एक एक आई ना स्माइलिंग है। सो ईवन चिन्ह ईवन चिन्ह है जो फॉर्मेशन है तुसी कुदरत दी फॉर्मेशन देखनी है। कुदरत ने अपना जिहड़ा पूरा फेस बनाया है ना वो स्माइलिंग फेस बनाया असी उस चीज ते कदे ध्यान नहीं दिता। जिदा आप कहने ना आप ब्रीदिंग ते ध्यान नहीं दिंदा उदा आप जिहड़ी फेस है उस ते ध्यान नहीं दिंदे। हुण जदों मैं कह दित्ती इह गल हुण तुसी ऑब्जर्व करो कि जिहड़े अपने आईब्रोज है ਉਹ ਵੀ ਸਮਾਈਲਿੰਗ ਚ ਹੈਗੇ ਏਦਾਂ ਹਨਾ। ਆਈ ਲੈਸ਼ਿਸ ਹੈ ਉਹ ਵੀ ਸਮਾਈਲਿੰਗ ਹੈ। ਆਈਸ ਸਮਾਈਲਿੰਗ ਹੈ। ਨੋਜ਼ ਦੀ ਫਾਰਮੇਸ਼ਨ ਕੰਨਾਂ ਦੀ ਫਾਰਮੇਸ਼ਨ ਇਹ ਸੈਮੀ ਹੈ ਤੇ ਸਮਾਈਲ ਤੇ ਚਿਨ ਫਾਰਮੇਸ਼ਨ ਸਮਾਈਲ। ਸੋ ਇਹਦਾ ਮਤਲਬ ਇਹ ਹੈਗਾ ਕਿ ਆਪਣੀ ਪੂਰੀ ਬਾਡੀ ਸ਼ੋਲਡਰਸ ਹੈਂਡਸ ਤੇ ਉਹ ਬਹੁਤ ਵੱਡੀ ਐਡਵਾਂਸ ਜਿਹਨੂੰ ਕਹਿੰਦੇ ਆ ਸਟੱਡੀ ਹੈਗੀ ਆ ਤੇ ਉਸ ਤੇ ਸਮਾਈਲ ਮੈਡੀਟੇਸ਼ਨ ਦੇ ਅੰਡਰ ਆਉਂਦੀ ਹੈਗੀ ਆ। ਤੁਹਾਨੂੰ ਮੈਂ ਇੱਕ ਲੋਗੋ ਦਿਖਾਉਣਾ ਚਾਹੂੰਗੀ, ਇੱਕ ਬੁੱਕ ਦਿਖਾਉਣਾ ਚਾਹੂੰਗੀ ਸੋ ਦੈਟ ਯੂ ਜਸਟ ਵਾਂਟ ਟੂ ਸ਼ੋ ਕਿ ਸਮਾਈਲ ਏਦਾਂ ਜੀ। अच्छा जी स्माइल मेडिटेशन ओके। सो इट्स लाइक स्माइल मेडिटेशन द फॉर्मेशन ऑफ आईज नोज माउथ। सो इट इज डिफरेंट फ्रॉम जो आप नॉर्मल कोई कुछ लेके आने मार्केट तो जो स्माइल बनिया होंगे फर्क है। ये आईज के प्रोफेसर ने सू बहुत साल पहले गाइड किया। एक दूसरा अपनी जी मतलब स्माइल मेडिटेशन करनी है तुसी जिद्दां भी तुहानू सही लगता हर कोई अपने तरीके ना। ते अपनी जिहड़ी जदों आप कोई एक्सरसाइज जिद्दां ब्रीदिंग दी एक्सरसाइज मैं पहले दसी सी प्राणायाम डिफरेंट फॉर्म्स हैगे आ ओह फॉलो जे कीते जाण नोज ब्रीदिंग माउथ ब्रीदिंग डिफरेंट ब्रीदिंग्स हैगियां या जिद्दां बंधा कहिंदे आ कंट्रोल्ड ब्रीदिंग इनहेल करके फ्रॉम माउथ एंड keeping the bandha for some time and then exhaling. So ye jehdiyan cheezan e immune system nu bahut strong kardiyan hagiyan. Aaj da jehda time chal raha hai covid-19 us de vich apan nu is cheez di bahut hi zyada zarurat hagi hai. Is karke breathing ki main dobara phir stress kar rahi hai ki jehda apni 15 minute din de breathing nu deo ਉਹਦੇ ਚ ਅਡਟ ਟੈਕਨੀਕ ਆਪਾਂ ਯੂਟਿਊਬ ਤੇ ਜਾ ਕੇ ਜਾਂ ਵੈਸੇ ਵੀ ਸਿੱਖ ਸਕਦੇ ਹਾਂ। ਤੁਹਾਡੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਕਈ ਵਾਰੀ। ਹਾਂਜੀ ਹਾਂ ਮੈਨੂੰ ਫੋਨ ਕਰ ਸਕਦੇ ਆ। ਹੁਣ ਵਾਸਤੇ ਮੈਂ ਬਸ ਇੰਨਾ ਥੋੜਾ ਦੱਸੂਗੀ ਕਿ ਜਿੱਦਾਂ ਨੋਜ਼ ਦੀ ਬਰੀਥਿੰਗ ਹੈਗੀ ਹੈ ਨਾ ਤੇ ਨਾੜੀ ਸ਼ੋਧਨ ਉਹਨੂੰ ਕਹਿੰਦੇ ਆ। ਥੋੜਾ ਜਿਹਾ ਮੈਂ ਜਸਟ ਗਾਈਡ ਕਰੂੰਗੀ ਕਿ ਜਿਹੜੇ ਯੋਗਾ ਕਰਦੇ ਆ ਜਾਂ ਜਿਹੜੇ ਬਰੀਥਿੰਗ ਪ੍ਰਾਣਾਯਾਮ ਕਰਦੇ ਆ ਉਹਨਾਂ ਨੂੰ ਤਾਂ ਬਹੁਤ ਨੌਲੇਜ ਹੈ ਲੇਕਿਨ ਆਮ ਲੋਕਾਂ ਨੂੰ। ਸੋ ਨੋਜ਼ ਜਿਹੜਾ ਹੈਗਾ लैफ्ट नॉस्ट्रिल है उस तो स्टार्ट करनी है ब्रीथिंग हमेशा। राइट नॉस्ट्रिल क्लोज रखना है। सो टेक्निक्स डिफरेंट है सिर्फ अंगूठे नाल भी आप क्लोज कर सकते हैं या फिर पूरी थ्री फिंगर्स ऑन द इस पासे ते एक ऐदा करके तो फिर स्टार्टिंग लैफ्ट नॉस्ट्रिल तो ब्रीथ करना। सो ब्रीथ इन एंड दैन ब्रीथ आउट फ्रॉम द राइट मतलब लैफ्ट तो ब्रीथ इन करना है राइट तो ब्रीथ आउट करना है फिर लैफ्ट तो ब्रीथ इन करना है राइट। So, मैं एक शो करती हूँ जस्ट वन साइकिल में शो करूंगी। ब्रीद इन सो ये इतने मैं थोड़ा किया पर लाइक आप जो ये पांच वारी कर सकते हैं दस वारी कर सकते हैं अपनी चॉइस हैगी। एक टेक्नीक हैगी ब्रीद इन एंड ब्रीद आउट। सेकंड टेक्नीक हैगी लेफ्ट तो ही ब्रीद करना होल्ड करना है देन ब्रीद आउट। ओके ये मैं एक बार शो करती हूँ। ओके जी सो ये मैं थोड़ा जा होल्ड किया। सो ये अपनी अपनी चॉइस है तुसी ओनू किदा। सो ये बंधा इन कहते इदा थ्रोट लॉक भी होंदा चेस्ट लॉक भी होंदा ये लॉक करना होंदा ब्रीथ इन एंड दैन लॉक एंड दैन ब्रीथ आउट। ये डिफरेंट टेक्नीक्स है आप यूट्यूब पर जाके काफ़ी कुछ ये सीख सकते हैं। तुम मैं कॉल कर सकते हो मैं गाइड करूँगी। सो बेसिकली ये है ये की होंगे जो आप ब्रीथ आउट करते हैं सो टॉक्सिन्स
ਜਿੰਨੇ ਵੀ ਬੋਡੀ ਚ ਹੁੰਦੇ ਆ ਉਹ ਐਕਸਪੈਲ ਹੁੰਦੇ ਹੈਗੇ ਆ। ਸੋ ਮਾਰਨਿੰਗ ਦੇ ਟਾਈਮ ਜੇ ਇਹ ਕੀਤਾ ਜਾਵੇ ਤੇ ਇਹਦੇ ਨਾਲ ਆਪਣੇ ਜਿਹੜੇ ਲੰਗਸ ਹੈ ਉਹਨਾਂ ਦੀ ਕਪੈਸਿਟੀ ਬਹੁਤ ਵੱਧ ਜਾਂਦੀ ਹੈਗੀ ਆ ਐਂਡ ਲਾਈਫ ਐਨਹੈਂਸਮੈਂਟ ਜਿਵੇਂ ਕਹਿੰਦੇ ਆਪਾਂ ਗਲੋ ਇਨ ਦਾ ਲਾਈਫ ਐਂਡ ਗਲੋ ਔਨ ਯੋਰ ਫੇਸ ਉਹ ਵੀ ਹੁੰਦਾ, ਆਪਣੀ ਸੈਲਫ ਇੰਪਰੂਵਮੈਂਟ ਤਾਂ ਹੁੰਦੀ ਆ ਐਂਡ ਜਿਹੜਾ ਮਾਇੰਡ ਹੈਗਾ ਉਹ ਵੀ ਕਾਮ ਰਹੇਗਾ। ਕਹਿੰਦੇ ਨਾ ਮਾਇੰਡ ਕਿੱਦਾਂ ਕੰਮ ਕੀਤਾ ਜਾਵੇ, ਕਿਉਂਕਿ ਜਦੋਂ ਐਕਸਪੈਕਟੇਸ਼ਨ ਜ਼ਿਆਦਾ ਹੋਏਗੀ ਜਾਂ ਕੁਛ ਵੀ ਤੇ ਫਿਰ ਜਦੋਂ ਉਹ ਚੀਜ਼ ਪੂਰੀ ਨਹੀਂ ਹੁੰਦੀ ਤੇ ਲੋਕਾਂ ਦੇ ਅੱਡ ਅੱਡ ਤਰੀਕੇ ਹੁੰਦੇ ਆ ਉਹਨਾਂ ਨੂੰ ਰਿਐਕਟ ਕਰਨ ਦੇ। ਕੋਈ ਸਮ ਪੀਪਲ ਰਨ, ਸਮ ਪੀਪਲ ਆਰ ਲਾਈਕ ਐਕਸਟਰਾ ਹੈਪੀਨੈਸ ਸ਼ੋ ਕਰਦੇ ਹੈਗੇ ਆ, ਜਾਂ ਸਮ ਪੀਪਲ ਜਿੱਦਾਂ ਰੋ ਪੈਂਦੇ ਹੈਗੇ ਆ, ਕਈ ਲੋਕ ਅਵੋਇਡ ਕਰਦੇ ਸਿਚੁਏਸ਼ਨ ਨੂੰ ਜੇ ਅੱਡ ਅੱਡ ਇਹਨਾਂ ਦੇ ਹੈਗੇ ਆ। ਜਦੋਂ ਸਟ੍ਰੈਸ ਹੋਏਗਾ ਉਹਦੇ ਕੰਪਲੀਕੇਸ਼ਨਸ ਵੀ ਬਹੁਤ ਹੁੰਦੇ ਆ ਤੇ ਉਹਦੇ ਸਾਈਡ ਇਫੈਕਟਸ ਵੀ ਬਹੁਤ ਹੁੰਦੇ ਆ ਔਨ ਦਾ ਮਸਲਸ ਐਂਡ ਔਨ ਦਾ ਬਾਡੀ ਔਨ ਸੋਲ। ਸੋ ਵਰਕਿੰਗ ਔਨ ਸੋਲ ਮਾਇੰਡ ਬਾਡੀ ਇਹ ਬਹੁਤ ਇੰਪੋਰਟੈਂਟ ਹੈਗਾ। ਆਪਾਂ ਜੇ ਮਾਇੰਡ ਬਾਡੀ ਸੋਲ ਨੂੰ ਕਾਮ ਐਂਡ ਹੈਪੀ ਰੱਖਾਂਗੇ, ਆਪਣੀ ਮਾਇੰਡ ਦੇ ਜਿਹੜੇ ਫੀਡ ਜਿਹੜੀ ਥੋਟ ਹੈਗੀ ਆ, ਜਿੱਦਾਂ ਆਪਾਂ ਆਪਣੇ ਮਾਇੰਡ 'ਚ ਕਿਹੜੀਆਂ ਥੋਟਸ ਪਾਉਣੀਆਂ ਹੈਗੀਆਂ, ਪੋਜ਼ਿਟਿਵ ਥੋਟਸ ਪਾਵਾਂਗੇ, ਉਹ ਆਪਣੇ ਪੂਰੇ ਨਿਊਰੋ ਸਿਸਟਮ ਨੂੰ ਪੋਜ਼ਿਟਿਵ ਕਰੇਗਾ, ਕਿਉਂਕਿ ਦ ਸੈਲਸ ਇਨ ਆਵਰ ਬਾਡੀ ਵਿਲ ਫੀਲ ਹੈਪੀ। ਸੋ ਜੇ ਆਪਣੀ ਬਾਡੀ ਦੇ ਮਾਇੰਡ ਦੇ ਸੈਲਸ ਹੈਪੀ ਹੈ ਨਾ, ਉਹ ਪੂਰਾ ਨਿਊਰੋ ਸਿਸਟਮ ਨੇ ਅੱਗੇ ਮੈਸੇਜ ਪੂਰੀ ਬਾਡੀ ਨੂੰ ਉਸੇ ਤਰੀਕੇ ਨਾਲ ਭੇਜਣੇ ਆ ਥੋਟਸ। ਸੋ ਚੰਗੀਆਂ ਥੋਟਸ, ਨੈਗੇਟਿਵ ਥੋਟਸ ਨੂੰ ਦੂਰ ਕਰਨਾ, ਚੰਗੀਆਂ ਥੋਟਸ ਲੈ ਕੇ ਆਉਣੀਆਂ। ਚੰਗੀਆਂ ਥੋਟਸ ਦੇ ਨਾਲ ਜਿਹੜੀ ਸੈਲਸ ਹੈ ਰਿਪੀਟ ਕਰ ਰਹੀ ਆ ਉਹ ਸੈਲਸ ਹੈਪੀ ਸੈਲਸ ਬਣ ਜਾਣਗੇ। ਕਹਿੰਦੇ ਨਾ ਹੈਪੀ ਕਿੱਦਾਂ, ਸੋ ਥਿੰਕ ਹੈਪੀ, ਜਿਹੜੀਆਂ ਆਪ ਚੰਗੀਆਂ ਗੱਲਾਂ ਪਾਸਟ ਵਿੱਚ ਜੋ ਵੀ ਉਹ ਸੋਚ ਕੇ ਫੀਲ ਹੈਪੀ, ਥਿੰਕ ਹੈਪੀ, ਆਪਣੇ ਬ੍ਰੇਨ 'ਚ ਹੈਪੀ ਸੈਲਸ ਨੂੰ ਜਨਰੇਟ ਇਸ ਤਰੀਕੇ ਨਾਲ ਕਰਕੇ ਉਹ ਆਪੇ ਇਨਸਾਨ ਹੈਪੀ ਫੀਲ ਕਰੇਗਾ, ਹੈਪੀ ਜੋਇਫੁਲ। ਜੇ ਅਸੀਂ ਨੈਗੇਟਿਵ ਸੋਚਾਂਗੇ ਕੋਈ ਚੀਜ਼ ਪੁਰਾਣੀ, ਬਹੁਤ 20 ਸਾਲ 40 ਸਾਲ ਪਹਿਲੇ ਕੋਈ ਨਾ ਕੋਈ ਫੈਮਿਲੀ ਸਮਥਿੰਗ ਸਮਥਿੰਗ, ਸੋ ਉਹ ਹਮੇਸ਼ਾ ਲੋਕ ਕਈ ਲੋਕ ਹੁੰਦੇ ਉਹ ਡਿਪਰੈਸ਼ਨ 'ਚ ਚਲੇ ਜਾਂਦੇ ਆ, ਬਿਕੋਜ਼ ਉਹ ਉਹੀ ਚੀਜ਼ ਨੂੰ ਪੜ੍ਹ ਕੇ ਬਹਿ ਜਾਂਦੇ ਨੇ ਜੀ, ਪਾੜੀ ਬਾੜੀ ਯਾਦ ਕਰਦੇ ਆ, ਬਿਕੋਜ਼ ਦੇ ਆਰ ਦੈਟ ਇਜ਼ ਦੇਅਰ ਕੰਫਰਟ ਜ਼ੋਨ। ਕਿਸੇ ਨੇ ਨਹੀਂ ਦੇਖਿਆ, ਜਿਵੇਂ ਅੱਜ ਦਾ ਸਮੇਂ ਦੇ ਬਾਰੇ ਕਿਸੇ ਨੂੰ ਨਹੀਂ ਪਤਾ ਸੀ, ਸੋ ਪਿਛਲਾ ਤੇ ਆਉਣ ਵਾਲੇ ਸਮੇਂ ਦੇ ਬਾਰੇ ਸੁਚੇਤ ਰਹਿਣਾ ਤੇ ਚੰਗੀ ਗੱਲ ਹੈ, ਲੇਕਿਨ ਉਸ ਨੂੰ ਲੈ ਕੇ ਚਿੰਤਾ ਕਰਨੀ ਦੁਖਦਾਇਕ ਹੈ। ਅੱਜ ਦੀ ਪ੍ਰੈਜ਼ੈਂਟ ਸਿਚੁਏਸ਼ਨ ਨੂੰ ਇੰਜੋਏ ਕਰੋ। ਸੋ ਡਾਕਟਰ ਸਾਹਿਬ, ਮੈਂ ਇੱਕ ਦੋ ਸਵਾਲ ਹੀ ਰਹਿ ਗਏ ਨੇ ਮੇਰੇ, ਉਸ ਤੋਂ ਬਾਅਦ ਹੈ ਨਾ ਜੀ। ਸੋ ਅਗਲਾ ਹੈ ਕਿ ਡਾਈਟ, ਲੋਕਾਂ ਦਾ ਖਾਣਾ ਜਿਹੜਾ ਹੈ ਜੀ, ਐਸੇ ਸਮਿਆਂ ਦੇ ਦੌਰਾਨ ਬੈਸਟ ਪ੍ਰੈਕਟਿਸ ਦੇ ਵਿੱਚ, ਇਹ ਤਾਂ ਤੁਸੀਂ ਦੱਸ ਦਿੱਤਾ ਸਾਰਾ, ਥੋਟਸ ਕੰਟਰੋਲ, ਬਰੀਦਿੰਗ ਐਂਡ ਯੋਗਾ, ਔਰ ਅੱਛਾ ਸੋਚੋ, ਅੱਛਾ ਦੇਖੋ, ਸੁਣੋ, ਪੜ੍ਹੋ। ਸੋ ਡਾਈਟ ਦਾ ਕਿੱਡਾ ਕੁ ਵੱਡਾ ਅਸਰ ਹੈ, ਔਰ ਫਿਰ ਮੈਂ ਅਖੀਰ ਦੇ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਕਿ ਆਪਣੇ ਆਪ ਨੂੰ ਕ੍ਰੀਏਟਿਵ ਰੱਖਣਾ ਤੇ ਆਪਣੇ ਆਪ ਨੂੰ ਬਿਜ਼ੀ ਰੱਖਣਾ, ਜਿਹੜਾ ਕਿ ਥੋੜਾ ਜਿਹਾ ਟੱਚ ਕੀਤਾ ਸ਼ੁਰੂ ਦੇ ਵਿੱਚ ਕਿ ਸਕੇਜੂਲ ਬਣਾਓ, ਸੋ ਉਹਦੀ ਇੰਪੋਰਟੈਂਸ। ਓਕੇ, ਦੇਖੋ ਫੂਡ ਜਿਹੜਾ ਹੈਗਾ ਉਹ ਆਪਣੀ ਪੂਰੀ ਜਿਹੜੀ ਬਾਡੀ ਆ ਉਸਨੂੰ ਚਲਾਉਂਦਾ। ਜਿੱਦਾਂ ਦਾ ਅਸੀਂ ਖਾਣਾ ਖਾਵਾਂਗੇ ਉਸ ਤਰੀਕੇ ਦੀ ਆਪਣੀ ਸੋਚ ਬਣੇਗੀ, ਕਿਉਂਕਿ ਬਾਡੀ ਉਸ ਤਰੀਕੇ ਨਾਲ ਰਿਐਕਟ ਕਰੇਗੀ। ਸੋ ਜਿੱਦਾਂ ਹੁਣ ਤੁਸੀਂ ਪਾਣੀ ਪੀ ਰਹੇ ਹੋ, ਸਭ ਤੋਂ ਪਹਿਲੇ ਮੈਂ ਕਹਾਂ ਕਿ ਪਾਣੀ ਪੀਣਾ ਬਹੁਤ ਜ਼ਰੂਰੀ ਹੈਗਾ। ਦਿਨ 'ਚ 7 ਗਲਾਸ ਪਾਣੀ ਪੀਣਾ ਇਜ਼ ਵੈਰੀ ਇੰਪੋਰਟੈਂਟ ਵਾਟਰ। ਓਕੇ, ਇਹਦੇ 'ਚ ਆਕਸੀਜਨ ਹੁੰਦਾ ਤੇ ਪਾਣੀ ਪੀਣਾ ਬਹੁਤ ਜ਼ਰੂਰੀ ਹੈਗਾ। ਕਈ ਲੋਕ ਪਾਣੀ ਨਹੀਂ ਪੀਂਦੇ ਹੈਗੇ, ਇਸ ਕਰਕੇ ਮੈਂ ਕਿਹਾ ਹੈਗਾ। ਕਈ ਲੋਕਾਂ ਨੂੰ ਜੇ ਪੁੱਛਿਆ ਜਾਏ ਤੇ ਕਹਿੰਦੇ ਜੀ ਦਿਨ 'ਚ 1 ਗਲਾਸ ਪਾਣੀ ਪੀਂਦੇ ਹੈਗੇ ਆ। ਸੋ 7 ਗਲਾਸਿਸ ਆਫ ਵਾਟਰ ਵੈਰੀ ਇੰਪੋਰਟੈਂਟ। ਫਿਰ ਫੂਡ ਹੈਗਾ ਉਹਦੇ 'ਚ ਜਿੰਨੇ ਫਰੈਸ਼ ਫਰੂਟਸ ਤੁਸੀਂ ਖਾ ਸਕਦੇ ਹੋ, ਜਿਹ 'ਚ ਵਿਟਾਮਿਨ ਸੀ ਹੋਵੇ ਉਹ ਬਹੁਤ ਜ਼ਰੂਰੀ ਹੈਗਾ। ਅੱਜ ਕੱਲ੍ਹ ਦੀ ਇਮਿਊਨ ਸਿਸਟਮ ਨੂੰ ਜਿੱਦਾਂ ਸਟਰੋਂਗ, ਆਪਾਂ ਸਾਰਿਆਂ ਦਾ ਇਮਿਊਨ ਸਿਸਟਮ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈਗਾ। ਸੋ ਜਦੋਂ ਗਰੋਸਰੀ ਕਰਨੀ ਹੈ ਉਦੋਂ ਚੈੱਕ ਕਰਨਾ ਹੈ ਕਿ ਇਹਦੇ 'ਚ ਵੈਲਿਊ ਕੀ ਹੈਗੀ ਹੈ, ਮੈਨੂੰ ਇਸ ਫੂਡ 'ਚੋਂ ਵੈਲਿਊ ਕੀ ਮਿਲਣੀ ਹੈਗੀ ਹੈ। ਸੋ ਵਿਟਾਮਿਨ ਸੀ, ਵਿਟਾਮਿਨ ਏ, ਵਿਟਾਮਿਨ ਡੀ ਇਜ਼ ਆਲਸੋ ਰਿਕੁਆਇਰਡ। ਤਾਂ ਉਸ ਤਰੀਕੇ ਨਾਲ ਆਪਣੇ ਜਿੱਦਾਂ ਫਰੂਟਸ ਹੈਗੇ ਆ, ਕੀਵੀ ਹੋ ਗਿਆ, ਔਰੇਂਜਸ ਹੋ ਗਏ, ਲੈਮਨ ਵੀ ਹੁਣ ਬਹੁਤ ਜ਼ਰੂਰੀ ਹੈਗਾ, ਡਰਾਈ ਫਰੂਟਸ ਵਿੱਚ ਆਲਮੰਡ ਵਗੈਰਾ ਆ ਗਏ, ਤੇ ਬਾਕੀ ਜਿਹੜੀ ਨੋਰਮਲ ਖਾਣਾ ਜਿਹੜਾ
इंसान खाता है जो अपने कल्चर के हिसाब से अडल्ट डाइट हैगी तो फॉलो करनी है, लेकिन जो टी कॉफी कैफीन इस चीज में जिन्ना मैक्सीमम कट किया जाए रिक्वायर्ड है जिन्ना फाइन, बट अदरवाइज जिन्ना आप मैक्सीमम कट कर सकते हैं वह सही रहेगा। उसकी जगह थोड़ा जहा जो फ्रैश जूस पी लिया जाए वह हेल्प करेगा, या वॉटर ही बेस्ट हैगा। फिर जिदा जो अपने जो एशियन हैगे तो आप जिंजर गार्लिक ये चीज़ा बहुत यूज करते हैं, चिलीज वगैरह ये जिन्या सूट बैठदिया है इंसान को उसके वास्ते सही है, जरूर यूज करो क्योंकि अपनी हेल्थ में इंप्रूव करते हैं। फूड की थोड़ी जी होर गल करती है, जरा टर्मरिक हैगी हल्दी वह बहुत बेनीफिट करती हैगी, हूँ के जो हालात है ये जो दिन च एक बार टर्मरिक टी या टर्मरिक मिल्क जिन्हों सूट करता जिन्होंने नहीं सूट करता थोड़ा घट तो यह लै लिया जाए, वो अपना सिस्टम बहुत अच्छा चलेगा, स्ट्रोंग चलेगा, अपने सैल्स रिजनरेट हो गए। लेकिन यह है कि जो आप मेडिसन से डिपेंड कर जाने हैं उस चीज़ को अवॉइड करनी है, नैचुरल ही मेडिसन मिल जाती है, वी डोंट नीड मल्टीविटामिन्स एने जावे जिथे कितने किसी सीनियर्स नू जरूरत है वह लैन जरूर है जी। ਵਧੀਆ ਗੱਲ ਕਹੀ ਹੈ ਕਿ ਸਾਡੇ ਆਮ ਕਰਕੇ ਏਸ਼ੀਅਨ ਘਰਾਂ 'ਚ ਇੰਡੀਅਨ ਸਾਡੇ ਘਰਾਂ ਦੇ ਵਿੱਚ ਅਕਸਰ ਇਹ ਜਿਹੀਆਂ ਚੀਜ਼ਾਂ ਨੇ ਜੀ, ਹਲਦੀ ਹੋ ਗਈ ਜਿਵੇਂ ਹਲਦੀ ਵਾਲਾ ਦੁੱਧ ਤੁਸੀਂ ਗੱਲ ਕੀਤੀ ਹੈ, ਅਦਰਕ ਹੋ ਗਿਆ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਖਾਂਦੇ ਹਾਂ ਉਹਨਾਂ ਨੂੰ ਤੁਸੀਂ ਨਿਯਮਿਤ ਰੂਪ ਦੇ ਵਿੱਚ ਖਾਓ। ਔਰ ਨਿੰਬੂ ਜਾਂ ਆਂਵਲੇ ਜਾਂ ਵਿਟਾਮਿਨ ਸੀ ਦੀ ਜਿਹੜੀ ਤੁਸੀਂ ਗੱਲ ਕੀਤੀ ਉਹ ਵੀ ਬੜੀ ਅੱਛੀ। ਸੋ ਮੈਂ ਅਖੀਰ ਦੇ ਵਿੱਚ ਡਾਕਟਰ ਸਾਹਿਬ ਤੁਹਾਡੇ ਕੋਲ ਜਾਣਨਾ ਚਾਹਾਂਗਾ ਕਿ ਕ੍ਰੀਏਟਿਵ ਰਹਿਣਾ, ਔਰਗੇਨਾਈਜ਼ ਰਹਿਣਾ ਕਿੰਨਾ ਕੁ ਜ਼ਰੂਰੀ ਹੈ, ਔਰ ਉਹ ਕਿਹੜੀ ਕਿਹੜੀ ਐਸੀ ਐਕਟੀਵਿਟੀਜ਼ ਜੇ ਕਦੀ ਜੇ ਤੁਸੀਂ ਕੋਈ ਟਿਪਸ ਉਹਦੇ ਬਾਰੇ ਵੀ ਦੱਸਣਾ ਚਾਹੋ। ਦੇਖੋ ਜੀ, ਕ੍ਰੀਏਟਿਵ ਰਹਾਂਗੇ ਤੇ ਆਪਣੇ ਜਿਹੜਾ ਬ੍ਰੇਨ ਸੈਲਸ ਹੈ ਨਾ ਉਹ ਐਕਟਿਵ ਰਹਿਣਗੇ। ਜੇ ਨੈਗੇਟਿਵ ਸੋਚੀ ਜਾਵਾਂਗੇ ਤੇ ਬ੍ਰੇਨ ਸੈਲਸ ਫਿਰ ਨੈਗੇਟਿਵ ਮੈਸੇਜਿਸ ਹੀ ਦੇਣਗੇ। ਸੋ ਐਕਟਿਵ ਰਹਿਣ ਵਾਸਤੇ ਕੁਛ ਨਾ ਕੁਛ, ਇੱਕ ਤਾਂ ਰੂਟੀਨ ਜੋ ਨੋਰਮਲ ਆਪਣਾ ਸੈੱਟ ਕੀਤਾ ਹੁੰਦਾ ਇਨਸਾਨ ਨੇ ਹੈ ਨਾ, ਉਹ ਤਾਂ ਸਾਰੇ, ਉਸ ਤੋਂ ਇਲਾਵਾ ਕਿਉਂਕਿ ਟਾਈਮ ਘਰ ਬੈਠੇ ਬਹੁਤ ਹੈਗਾ ਐਟ ਪ੍ਰੈਜੈਂਟ, ਲੋਕਡਾਊਨ ਦਾ ਜਿਹੜਾ ਚੱਲ ਰਿਹਾ ਹੈਗਾ, ਸੋ ਆਪਾਂ ਨੂੰ ਪਤਾ ਨਹੀਂ ਹੈਗਾ ਕਿ ਇਹ ਕਿੰਨੀ ਦੇਰ ਵਾਸਤੇ ਖੁੱਲੇਗਾ ਜਾਂ ਫਿਰ ਬੰਦ ਹੋਏਗਾ। ਸੋ ਵੀ ਹੈਵ ਟੂ, ਆਪਾਂ ਕਹਿੰਦੇ ਨਿਊ ਨੋਰਮਲ ਹੁਣ ਬਣ ਕੇ ਉਸ ਤਰੀਕੇ ਨਾਲ ਚੀਜ਼ਾਂ ਸਿੱਖਣੀਆਂ ਤੇ ਚੱਲਣਾ ਹੈਗਾ। ਸੋ ਇੱਕ ਤਾਂ ਕੋਈ ਨਾ ਕੋਈ ਜਿੱਦਾਂ ਨਵੀਂ ਲੈਂਗੁਏਜ ਸਿੱਖੀ ਜਾ ਸਕਦੀ ਹੈਗੀ ਆ, ਜਿਹੜੀ ਆਪਾਂ ਨੂੰ ਕਿਸੇ ਟਾਈਮ ਤੇ ਸਿੱਖਣਾ ਚਾਹੁੰਦੇ ਸੀ ਲੇਕਿਨ ਟਾਈਮ ਨਹੀਂ ਮਿਲਿਆ, ਸੋ ਹੁਣ ਬਹੁਤ ਟਾਈਮ ਹੈਗਾ, ਲੈਂਗੁਏਜ ਸਿੱਖ ਸਕਦੇ ਆ। ਫਿਰ ਜਿੱਦਾਂ ਕਿਸੇ ਨੂੰ ਪਾਠ ਥੋੜਾ ਘੱਟ ਆਉਂਦਾ ਸੀਗਾ ਤੇ ਹੁਣ ਟਾਈਮ ਹੈਗਾ, ਪ੍ਰੇਅਰ ਕਰ ਸਕਦੇ, ਪਾਠ ਸਿੱਖ ਸਕਦੇ ਹੈਗੇ ਹੈ ਨਾ। ਅੱਛਾ, ਜਿਹੜਾ ਹੋਬੀਸ ਹੈ ਕੋਈ ਜਿੱਦਾਂ ਗਾਰਡਨਿੰਗ ਵਗੈਰਾ ਜਾਂ ਹੋਰ, ਹੁਣ ਟਾਈਮ ਆ ਗਿਆ ਹੈਗਾ ਤੇ ਪਲਾਂਟਸ, ਇਨਡੋਰ ਪਲਾਂਟਸ ਵੀ ਬਹੁਤ ਲਗਾਏ ਜਾ ਸਕਦੇ ਹੈਗੇ ਆ। ਜੋ ਆਪਣੇ ਕੋਲ ਸਮਾਨ ਪਿਆ ਹੁੰਦਾ ਉਸੇ ਨੂੰ ਯੂਜ ਕਰਕੇ, ਸੋ ਦੈਟ ਐਕਸਟਰਾ ਬਰਡਨ ਫੈਮਿਲੀ ਤੇ ਨਾ ਪਵੇ, ਉਹ ਕੀਤਾ ਜਾ ਸਕਦਾ। ਉਸ ਤੋਂ ਇਲਾਵਾ ਕੋਈ ਨਾ ਕੋਈ ਚੀਜ਼ ਨਵੀਂ ਸਿੱਖੀ ਜਾ ਸਕਦੀ ਹੈਗੀ ਆ, ਤੇ ਆਪਣੇ ਜਿਹੜੇ, ਹਾਂ, ਤੇ ਹੁਣ ਜਿਹੜਾ ਮੇਰਾ ਇਹ ਹੈਗਾ, ਮੈਂ ਆਰਟ ਪੇਂਟਿੰਗਸ ਬਹੁਤ ਕਰਦੀ ਹੈਗੀ ਆ। ਮੈਂ ਮੇਰਾ ਸਬਜੈਕਟ ਵੀ ਸੀਗਾ ਤੇ ਗ੍ਰੈਜੂਏਸ਼ਨ ਚ, ਸੋ ਪੇਂਟਿੰਗਸ ਦੀ ਅਡਰ ਟੈਕਨੀਕਸ ਹੁੰਦੀਆਂ ਹੈਗੀਆਂ, ਤੇ ਜਿੱਦਾਂ ਜਿੱਦਾਂ ਆਪਾਂ ਡਿਵੈਲਪ ਕਰੀ ਜਾਂਦੇ ਹਾਂ ਉਦੋਂ ਉਦਾਂ ਆਪਾਂ ਹੋਰ ਚੰਗੇ ਤਰੀਕੇ ਨਾਲ ਐਕਸਪ੍ਰੈਸ ਕਰਨਾ ਸਿੱਖ ਜਾਂਦੇ ਹੈਗੇ ਆ, ਕਿਉਂਕਿ ਪੇਂਟਿੰਗ ਇਜ਼ ਅ ਫਾਰਮ ਆਫ ਸੈਲਫ ਐਕਸਪ੍ਰੈਸ਼ਨ ਹੈ ਨਾ, ਤੇ ਨਾਲੇ ਇਹ ਇੱਕ ਫਾਰਮ ਆਫ ਮੈਡੀਟੇਸ਼ਨ ਵੀ ਹੈਗਾ, ਇਹ ਇੱਕ ਥੈਰੇਪੀ ਵੀ ਹੈਗੀ ਆ। ਸੋ ਇੱਕ ਨਾਲੇ ਆਪਣਾ ਜਿਹੜਾ ਟਾਈਮ ਹੈ ਉਹ ਪ੍ਰੋਡਕਟਿਵ ਆ, ਕਿ ਆਪਾਂ 2 ਘੰਟੇ 4 ਘੰਟੇ ਅਦਰਵਾਈਜ਼ ਟਾਈਮ ਮਤਲਬ ਇੰਨੇ ਦਿਨ ਇੰਨਾ ਟਾਈਮ ਅਸੀਂ ਕੀਤਾ ਕੀ, ਬਹੁਤ ਪ੍ਰੋਡਕਟਿਵ ਕੀ ਅਸੀਂ ਕੀਤਾ। ਸੋ ਇਹ ਆਪਾਂ ਸੀ ਵੀ ਕਰ ਸਕਦੇ ਹੈਗੇ ਹਾਂ ਕਿ ਹਾਂ ਜੀ ਅਸੀਂ ਇਹ ਚੀਜ਼ ਪ੍ਰੋਡਿਊਸ ਕੀਤੀ, ਤੁਹਾਡੇ ਸਾਹਮਣੇ ਪੇਸ਼ ਆ, ਰਿਜ਼ਲਟ ਸਾਹਮਣੇ ਆਉਂਦਾ ਹੈ। ਸੋ ਇਹ ਜਿਹੜੀ ਪੇਂਟਿੰਗਸ ਹੁੰਦੀਆਂ ਨਾ ਉਹ ਇਨਸਾਨ ਦੇ ਮੂਡ ਨੂੰ ਬਹੁਤ ਪ੍ਰੋਜੈਕਟ ਕਰਦੀਆਂ, ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦਾ ਇਨਸਾਨ ਦਾ ਮਨ ਦੀ ਸਥਿਤੀ ਹੋਏਗੀ ਉਸ ਤਰੀਕੇ ਦੀ ਉਹਦੀ ਜਿਹੜੀ ਪਲੇਨ ਕੈਨਵਸ, ਕਿਉਂਕਿ ਕੈਨਵਸ ਬਿਲਕੁਲ ਪਲੇਨ ਚਿੱਟਾ ਕੋਰਾ ਕਾਗਜ਼ ਹੈ, ਉਸ ਤੇ ਇਨਸਾਨ ਨੇ ਕੀ ਪਰਫੋਰਮ ਕਰ ਦੇਣਾ ਹੈਗਾ, ਤੇ ਉਹ ਇੱਕ ਪੇਂਟਿੰਗ ਦੂਸਰੀ ਪੇਂਟਿੰਗ ਨਾਲ ਕਦੀ ਵੀ ਨਹੀਂ ਮਿਲਦੀ, ਚਾਹੇ ਕੋਈ ਕਿੰਨਾ ਵੀ ਵੱਡਾ ਆਰਟਿਸਟ ਕਿਉਂ ਨਾ ਹੋਵੇ, ਕੁਛ ਨਾ ਕੁਛ ਫਰਕ
ਜ਼ਰੂਰ ਹੁੰਦਾ। ਸੋ ਤੁਹਾਡੇ ਮਨ ਦੀ ਸਥਿਤੀ ਦੇ ਹਿਸਾਬ ਨਾਲ ਤੁਸੀਂ ਆਪਣੀ ਪੇਂਟਿੰਗ ਆਪਣੇ ਕੈਨਵਸ ਦੇ ਉੱਤੇ ਉਤਾਰ ਦਿੰਦੇ ਹੈਗੇ ਹੋ, ਤੇ ਉਹ ਫਿਰ ਜੇ ਖੂਬਸੂਰਤ ਆਪਾਂ ਸੋਚਦੇ ਹਾਂ, ਹੈ ਨਾ, ਖੂਬਸੂਰਤ ਸੋਚਦੇ ਹਾਂ, ਖੂਬਸੂਰਤ ਦੇਖਦੇ ਹਾਂ, ਖੂਬਸੂਰਤ ਮਹਿਸੂਸ ਕਰਦੇ ਹਾਂ, ਤੇ ਜਿਹੜੀ ਪੇਂਟਿੰਗ ਵੀ ਨਿਕਲ ਕੇ ਆਏਗੀ ਉਹ ਵੀ ਬਹੁਤ ਖੂਬਸੂਰਤ ਹੋਏਗੀ। ਤੇ ਮੇਰਾ ਕਹਿਣ ਦਾ ਇਹ ਮਤਲਬ ਹੈਗਾ ਕਿ ਜਿਹੜਾ ਬ੍ਰੇਨ ਜਿਸ ਤਰੀਕੇ ਨਾਲ ਸੋਚੇਗਾ ਉਸ ਤਰੀਕੇ ਨਾਲ ਇਨਸਾਨ ਪਰਫੋਰਮ ਕਰੇਗਾ। ਇਸ ਕਰਕੇ ਆਪਣੇ ਥੋਟ ਪ੍ਰੋਸੈਸ ਨੂੰ ਚੈੱਕ ਕਰਨਾ ਕਿ ਅਸੀਂ ਥੋਟ ਕੀ ਆਪਣੇ ਬ੍ਰੇਨ ਚ ਲੈ ਕੇ ਆ ਰਹੇ ਹੈਗੇ ਆ, ਐਂਡ ਵਾਣੀ ਜਿਹੜਾ ਆਪਾਂ ਬੋਲਦੇ ਹੈਗੇ ਆ, ਜਿਹੜੇ ਆਪਾਂ ਸ਼ਬਦ ਬੋਲਦੇ ਹੈਗੇ ਆ ਉਹ ਵੀ ਬਹੁਤ ਪਾਵਰਫੁਲ ਹੁੰਦੇ ਆ। ਤੇ ਇਸ ਕਰਕੇ ਕਹਿੰਦੇ ਵੋਕੈਬਲਰੀ ਉਹ ਵਾਲੀ ਯੂਜ਼ ਕੀਤੀ ਜਾਵੇ ਜਿਹੜੀ ਲੋਕਾਂ ਨੂੰ ਖੁਸ਼ ਕਰੇ, ਆਪਣੇ ਆਪ ਨੂੰ ਵੀ ਖੁਸ਼ ਕਰੇ। ਕੋਈ ਵੀ ਇਹੋ ਜਿਹਾ ਸ਼ਬਦ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਮੂੰਹ ਚੋਂ ਆਪਾਂ ਨਾ ਬੋਲੀਏ ਜਿਹੜਾ ਜਿਹਦੇ ਨਾਲ ਡਿਸਟਰਬੈਂਸ ਕਿਸੇ ਨੂੰ ਵੀ ਹੋਵੇ। ਇਹ ਚੀਜ਼ ਸਿੱਖਣੀ ਬਹੁਤ ਜ਼ਰੂਰੀ ਹੈਗੀ ਆ। ਇਹ ਚੀਜ਼ ਕਹਿਣੀ ਬਹੁਤ ਆਸਾਨ ਹੈ, ਲੇਕਿਨ ਇਹ ਚੀਜ਼ ਮੈਂ ਕਹੀ ਹੈਗੀ ਹੈ, ਤੇ ਆਪਾਂ ਜਿੰਨੇ ਵੀ ਆਡੀਅੰਸ ਜਿੰਨੇ ਵੀ ਆਪਾਂ ਨੂੰ ਦੇਖ ਰਹੇ ਆ ਜਾਂ ਮੈਨੂੰ ਸੁਣ ਰਹੇ ਹੈਗੇ ਆ, ਤੇ ਇਸ ਚੀਜ਼ ਦੇ ਖਿਆਲ ਰੱਖਣਾ, ਜਿੱਦਾਂ ਬਰੀਥਿੰਗ ਦਾ ਖਿਆਲ ਰੱਖਣਾ ਹੈਗਾ, ਥੋਟਸ ਦਾ ਖਿਆਲ ਰੱਖਣਾ ਹੈਗਾ, ਆਪਣੀ ਵਾਣੀ ਦਾ ਖਿਆਲ ਰੱਖਣਾ ਹੈਗਾ, ਨਾਲ ਨਾਲ ਆਪਣੀ ਸਕਿੱਲਸ ਤੁਸੀਂ ਇੰਪਰੂਵ ਕਰਦੇ ਜਾਓ, ਜੋ ਵੀ ਕੁਕਿੰਗ ਹੋ ਗਿਆ, ਆਪਣੇ ਆਪ ਨੂੰ ਬਿਜ਼ੀ ਰੱਖਣ ਵਾਸਤੇ ਜੋ ਵੀ ਤੁਹਾਨੂੰ ਅੱਛਾ ਲੱਗਦਾ ਤੁਸੀਂ ਉਹ ਚੀਜ਼ ਲਰਨ ਕਰ ਸਕਦੇ ਹੈਗੇ ਹੋ। ਮੈਂ ਇੱਕ ਟਿਪ ਦੇਣੀ ਜੀ ਦਿੰਦੀ ਹੈਗੀ ਆ, ਹੋ ਸਕਦਾ ਕਾਫੀਆਂ ਨੂੰ ਪਤਾ ਹੋਵੇ, ਬਿਕੋਜ਼ ਸਿੰਪਲ ਜੀ ਚੀਜ਼ ਹੈ, ਲੇਕਿਨ ਆਪਾਂ ਇਸ ਚੀਜ਼ ਨੂੰ ਕਦੀ ਨੋਟਿਸ ਨਹੀਂ ਕਰਦੇ। ਓਕੇ, ਜਦ ਨਹਾ ਕੇ ਹਮੇਸ਼ਾ ਟੋਵਲ ਯੂਜ਼ ਕਰੀਦਾ, ਓਕੇ, ਹੈ ਨਾ, ਤੇ ਉਹ ਕਰੀਦਾ ਹੈਗਾ ਆਪਣੇ ਆਪ ਨੂੰ ਡਰਾਈ ਕਰਨ ਵਾਸਤੇ। ਓਕੇ, ਇਹ ਇੱਕ ਜ਼ਰੂਰੀ ਨਹੀਂ ਹੈ ਕਿ ਨਹਾ ਕੇ ਉਹਦੇ ਬਾਅਦ ਹੀ ਇਹ ਚੀਜ਼ ਕਰਨੀ ਹੈਗੀ ਆ, ਤੁਸੀਂ ਕਿਸੇ ਵੀ ਟਾਈਮ ਐਨੀਬਡੀ ਜੋ ਪਰਫੋਰਮ ਕਰਨਾ ਚਾਹੁੰਦੇ, ਕਿਉਂਕਿ ਇਹ ਬੱਚੇ ਤੋਂ ਲੈ ਕੇ ਸੀਨੀਅਰ ਸਿਟੀਜ਼ਨ ਤੱਕ ਕੋਈ ਵੀ ਪਰਫੋਰਮ ਕਰ ਸਕਦਾ, ਇਹਨੂੰ ਅਸੀਂ ਕਹਿੰਦੇ ਹਾਂ ਟੋਵਲ ਟਵਿਸਟ। ਸੁਣਿਆ ਕਦੀ ਨਾਮ ਟੋਵਲ ਟਵਿਸਟ? ਨਹੀਂ, ਦੱਸੋ ਜੀ ਸਾਡੇ ਦਰਸ਼ਕਾਂ। ਦਿਸ ਇਜ਼ ਹਾਂ, ਇਟਸ ਅ ਥੈਰੇਪੀ, ਟੋਵਲ ਟਵਿਸਟ। ਇਦਾਂ ਹੈ ਕਿ ਕਈ ਵਾਰੀ ਬੈਠੇ ਬੈਠੇ ਜਾਂ ਲੇਟੇ ਹੋਏ ਜਾਂ ਕੁਛ ਵੀ ਕਿਸੇ ਦੀ ਗਰਦਨ ਦਰਦ ਹੋਣ ਲੱਗ ਪੈਂਦੀ ਹੈ, ਕਈ ਵਾਰੀ ਸ਼ੋਲਡਰਸ ਦਰਦ ਹੋਣ ਲੱਗ ਪੈਂਦੇ, ਹੈ ਨਾ, ਸੋ ਕਰਨਾ ਕੀ ਹੈਗਾ, ਜਿਹੜਾ ਨੋਰਮਲ ਆਪਣਾ ਘਰ ਚ ਟੋਵਲ ਹੁੰਦਾ ਤੁਹਾਡਾ ਆਪਣਾ ਟੋਵਲ, ਉਹਨੂੰ ਟਵਿਸਟ ਕਰਨਾ, ਟੋਵਲ ਨੂੰ ਨਿਚੋੜਨਾ ਜਿਹਨੂੰ ਆਪਾਂ ਕਹਿੰਦੇ ਹਾਂ। ਤੋ ਟੋਵਲ ਨੂੰ ਇੱਕ ਪਾਸੇ ਏਦਾਂ ਹੱਥ ਪਕੜ ਕੇ ਦੂਸਰੇ ਪਾਸੇ ਏਦਾਂ ਟਵਿਸਟ ਕਰ ਲੈਣਾ। ਵਾਂਸ ਟੋਵਲ ਟਵਿਸਟ ਹੋ ਗਿਆ, ਉਸਨੂੰ ਗਰਦਨ ਦੇ ਪਿੱਛੇ ਏਦਾਂ ਲਿਜਾ ਕੇ, ਸੋ ਪੁੱਲ ਪੁਸ਼, ਏਦਾਂ ਨਾ ਇੱਕ ਪਾਸੇ ਨੂੰ ਪੁੱਲ ਫਿਰ ਦੂਸਰੇ ਪਾਸੇ ਨੂੰ ਪੁਸ਼, ਸੋ ਜਦੋਂ ਏਦਾਂ ਆਪਾਂ ਸਿੱਧਾ ਕਰਾਂਗੇ ਤੇ ਆਪਣੀ ਜਿਹੜੀ ਸਰਵਾਈਕਲ ਦੀ 2 ਜਾਂ 3 ਵਰਟੀਬਰਾ ਹੈਗੀ ਆ ਉੱਤੇ ਉਹਦਾ ਅਫੈਕਟ ਹੋਏਗਾ। ਸੋ ਉਹਨੂੰ ਫਿਰ ਡਾਇਗਨਲ ਐਂਡ ਮਤਲਬ ਉਹਦੇ ਅੱਡ ਅੱਡ ਡਾਇਰੈਕਸ਼ਨ ਵਿੱਚ ਲੈ ਰੱਖਣਾ ਟੋਵਲ, ਇੱਥੇ ਪਿੱਛੇ ਜਿਹਨਾਂ ਇਹ ਮੈਂ ਜਿਹਦੀ ਗਰਦਨ ਦੀ ਜਿੱਦਾਂ ਸਪੋਜ਼, ਹੈਨਾ, ਸੋ ਏਦਾਂ ਟਵਿਸਟ ਦੈਨ ਏਦਾਂ ਟਵਿਸਟ, ਓਕੇ, ਸੋ ਏਦਾਂ, ਸੋ ਇਹ ਮੈਂ ਗਰਦਨ ਵਾਸਤੇ ਦੱਸਿਆ, ਏਦਾਂ ਹੀ ਸ਼ੋਲਡਰ ਦੇ ਉੱਤੇ ਰੱਖ ਕੇ ਐਂਡ ਪੁੱਲ ਐਂਡ ਪੁਸ਼, ਉਹ ਕਿਉਂਕਿ ਮੈਂ ਲਾਈਕ ਦੱਸਿਆ ਕਿ ਉਹ ਤੁਸੀਂ ਉਹਨੂੰ ਪਰਫੋਰਮ ਜਿਹੜਾ ਚਾਹੁੰਦੇ ਹੈਗੇ ਕਰ ਸਕਦੇ। ਬੇਸਿਕਲੀ ਕਰਨਾ ਕੀ ਹੈਗਾ, ਟੋਵਲ ਨੂੰ ਥੋੜਾ ਲੰਬਾ ਟੋਵਲ ਹੋਵੇ ਉਹਨੂੰ ਟਵਿਸਟ ਕਰਨਾ ਹੈਗਾ, ਐਂਡ ਦੈਨ ਫਿਰ ਉਹਨੂੰ ਅੰਡਰ ਆਰਮਸ ਤੇ, ਕਈਆਂ ਦੀ ਦਰਦ ਹੁੰਦੀ ਹੈ, ਅੰਡਰ ਆਰਮਸ ਤੇ ਰੱਖ ਕੇ ਪੁੱਲ ਐਂਡ ਪੁਸ਼, ਏਦਾਂ ਬੈਕ ਤੇ ਥੋਰਸਿਕ ਰੀਜਨ ਤੇ ਰੱਖ ਕੇ ਪੁੱਲ ਪੁਸ਼ ਡਾਇਗਨਲ, ਏਦਾਂ ਟੇਟੇ ਹੂੰ, ਏਦਾਂ ਹੀ ਲੋਅਰ ਬੈਕ ਦੀ ਜਿਹਨਾਂ ਦੀ ਪ੍ਰੋਬਲਮ ਹੈਗੀ ਹੈ ਉਹ ਪਿੱਛੇ ਟੋਵਲ ਰੱਖ ਕੇ ਐਂਡ ਦੈਨ ਪੁੱਲ ਐਂਡ ਪੁਸ਼। ਤੇ ਇਹ ਚੀਜ਼ ਐਕਸਰਸਾਈਜ਼ ਹੋ ਗਈ, ਇਹ ਘਰੇ ਬੈਠੇ ਬੈਠੇ ਕੁਰਸੀ ਤੇ ਬੈਠੇ ਬੈਠੇ ਜਿੱਦਾਂ ਹੁਣ ਮੈਂ ਪਰਫੋਰਮ ਕਰ ਰਹੀ, ਮੇਰੇ ਹੱਥ 'ਚ ਟੋਵਲ ਐਟ ਪ੍ਰੈਜੈਂਟ ਨਹੀਂ ਹੈਗਾ, ਲੇਕਿਨ ਏਦਾਂ ਮੈਂ ਮਤਲਬ ਐਂਗਲਸ ਡਿਫਰੈਂਟ ਐਂਗਲਸ ਤੇ ਜਾ ਕੇ, ਤੇ ਉਹ ਜਿਹੜੀਆਂ ਮਸਲ ਪੇਨਸ ਹੈ ਜਾਂ ਜਿਹੜੀ ਬੋਨ ਪੇਨ ਹੈ ਉਹਨੂੰ ਹੈਲਪ ਕਰੇਗਾ, ਲੇਕਿਨ ਜਿਹਦੀ ਜ਼ਿਆਦਾ ਸਵੀਅਰ ਕੋਈ ਪ੍ਰੋਬਲਮ ਹੈਗੀ ਆ ਉਹ ਪਲੀਜ਼ ਡਾਕਟਰ ਨੂੰ ਕੰਸਲਟ ਕਰ ਲੈਣਾ। ਲੇਕਿਨ ਇਹ ਮੈਂ ਵੈਸੇ ਦੱਸਿਆ ਹੈਗਾ ਕਿ ਜਿੱਦਾਂ ਆਮ ਘਰੇ ਬੈਠੇ ਬੈਠੇ ਜਾਂ ਉੱਦਾਂ ਲਾਈਕ ਯੂ ਨੋ, ਕਿਉਂਕਿ ਵਾਕ ਘੱਟ ਹੋ ਰਹੀ ਹੈ ਜਾਂ ਜੋ ਵੀ, ਤੇ ਥੋੜ੍ਹਾ ਦੁਖੀ ਹੋ ਰਹੇ ਲੋਕ, ਸੋ ਕੀਪ ਯੂਅਰ ਸੈਲਫ ਬਿਜ਼ੀ, ਤੇ ਉਹ ਇੱਕ ਡਾਂਸ ਪਰਫੋਰਮੈਂਸ ਹੋ ਸਕਦੀ ਆ ਐਂਡ ਉਹਦੇ 'ਚ ਟੋਵਲ ਨਾਲ ਲੈ ਕੇ, ਤੇ ਜਿਹੜਾ ਵੀ ਕੋਈ ਟਰਾਈ ਕਰੇਗਾ ਆਈ ਐਮ ਵੈਰੀ ਸ਼ੋਰ ਕਿ ਉਹ ਬਹੁਤ ਖੁਸ਼ ਹੁੰਦੇ ਕਿ ਇਹਨਾਂ ਨੇ ਬੜੀ ਅੱਛੀ ਚੀਜ਼ ਦੱਸੀ ਹੈਗੀ ਆ ਕਿ ਟੋਵਲ, ਤੇ ਉਹਦੇ ਨਾਲ ਕੀ ਹੈ ਤੁਸੀਂ ਆਪਾਂ 10 ਮਿੰਟ 15 ਮਿੰਟ ਇਹ ਚੀਜ਼ ਪਰਫੋਰਮ ਕਰ ਸਕਦੇ ਹਾਂ। ਜਦ ਇੱਕ ਵਾਰੀ ਸਿੱਖ ਗਏ ਤੇ ਲੈਗਸ ਤੇ ਨੀਜ਼ ਤੇ ਏਦਾਂ ਪੂਰੀ ਬਾਡੀ ਤੇ ਉਹਦੇ ਨਾਲ ਮਸਲ
ਵੀ ਸਟਰੋਂਗ ਹੁੰਦੇ ਆ ਬਲੱਡ ਸਰਕੂਲੇਸ਼ਨ ਸਟਰੋਂਗ ਹੋਏਗੀ ਤੇ ਆਪਾਂ ਖੁਸ਼ ਤਾਂ ਹੋਵਾਂਗੇ ਨਾ ਕਿ ਆਪਣੀ ਹੈਲਥ ਅੱਛੀ ਹੋਏਗੀ ਤੇ ਆਪਾਂ ਖੁਸ਼ ਤਾਂ ਹੋਣਾ ਹੀ ਬਹੁਤ ਅੱਛੇ ਸੋ ਡਾਕਟਰ ਸਾਹਿਬ ਇਹ ਮੈਂ ਨਵੀਂ ਚੀਜ਼ ਦੱਸੀ ਹੈ ਕਿਉਂਕਿ ਆਈ ਥਿੰਕ ਇਹ ਚੀਜ਼ ਆਮ ਲੋਕ ਨਹੀਂ ਪਤਾ ਜੀ ਸੋ ਮੈਂ ਸਮਝਦਾ ਹਾਂ ਕਿ ਤੁਸੀਂ ਬਹੁਤ ਅੱਛੀ ਜਾਣਕਾਰੀ ਸਾਡੇ ਹੈਲੋ ਕੈਨੇਡਾ ਦੇ ਦਰਸ਼ਕਾਂ ਨੂੰ ਦਿੱਤੀ ਹੈ ਸੋ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਮਾਂ ਕੱਢ ਕੇ ਜਿਹੜਾ ਜੀ ਅੱਜ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਹੋ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੋਰ ਜਾਣਕਾਰੀ ਜਿਹੜੀ ਹੈ ਜੀ ਉਹ ਵੀ ਅਸੀਂ ਲੈ ਕੇ ਤੁਹਾਡੇ ਨਾਲ ਆਵਾਂਗੇ ਤੁਹਾਡੇ ਜਿਹੜੇ ਫੋਨ ਨੰਬਰ ਨੇ ਅਸੀਂ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਜਿਹੜੀ ਹੋਏਗੀ ਉਹਦੇ ਵਿੱਚ ਤੁਹਾਡੇ ਫੋਨ ਨੰਬਰ ਤੇ ਨਾਮ ਜਿਹੜੇ ਨੇ ਜੀ ਉੱਥੇ ਅਸੀਂ ਆਪਣੇ ਦਰਸ਼ਕਾਂ ਦੇ ਲਈ ਜ਼ਰੂਰ ਛੱਡ ਦਿਆਂਗੇ ਤਾਂ ਕਿ ਤੁਹਾਡੇ ਨਾਲ ਜੇਕਰ ਟੋਰਾਂਟੋ ਜੀਟੀਏ ਦੇ ਏਰੀਆ ਦੇ ਵਿੱਚ ਕਿਸੇ ਨੇ ਸੰਪਰਕ ਕਰਨਾ ਤਾਂ ਫੋਨ ਦੇ ਉੱਤੇ ਸਿੱਧਾ ਸੰਪਰਕ ਕੀਤਾ ਜਾ ਸਕਦਾ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਵਨਸ ਅਗੇਨ ਸਿਹਤ ਨੂੰ ਆਪਣੇ ਨੂੰ ਤੰਦਰੁਸਤ ਰੱਖਣ ਦੇ ਲਈ ਅਤੇ ਆਪਣੇ ਮਨ ਨੂੰ ਸ਼ਾਂਤ ਰੱਖਣ ਦੇ ਲਈ ਐਂਗਜ਼ਾਇਟੀ ਸਟ੍ਰੈਸ ਤੋਂ ਦੂਰ ਰੱਖਣ ਦੇ ਲਈ ਕਿਵੇਂ ਤੁਸੀਂ ਬਚ ਸਕਦੇ ਹੋ ਇਸ ਕੋਰੋਨਾ ਵਾਇਰਸ ਦੇ ਦੌਰ ਦੇ ਵਿੱਚ ਜਦੋਂ ਅਸੀਂ ਘਰ ਦੇ ਅੰਦਰ ਕੈਦ ਹੋ ਤੇ ਖੁਸ਼ਹਾਲ ਤੰਦਰੁਸਤੀ ਵਾਲੀ ਜੀਵਨ ਜਿਹੜਾ ਉਹ ਬਤੀਤ ਕਰੋ ਸੋ ਇਮਿਊਨ ਸਿਸਟਮ ਨੂੰ ਬਰਕਰਾਰ ਰੱਖੋ ਆਪਣੇ ਹੌਸਲਿਆਂ ਨੂੰ ਬਰਕਰਾਰ ਰੱਖੋ ਸੋ ਡਾਕਟਰ ਸਾਹਿਬ ਤੁਹਾਡਾ ਵਨਸ ਅਗੇਨ ਬਹੁਤ ਬਹੁਤ ਧੰਨਵਾਦ ਫੋਰ ਕਮਿੰਗ ਟੂ ਦਾ ਸ਼ੋ ਥੈਂਕ ਯੂ ਵੈਰੀ ਮਚ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਹੈਲੋ ਕੈਨੇਡਾ ਸੋ ਅਗਲੇ ਪ੍ਰੋਗਰਾਮ ਚ ਫਿਰ ਮੁਲਾਕਾਤ ਹੋਏਗੀ ਤਦ ਤੱਕ ਦਿਓ ਇਜਾਜ਼ਤ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ